जस टीवी देख रहे हो तुसी, मैं के पी सिंह तुहाडा स्वागत करता। बेअदबी के मुद्दे पर पंजाब च बहुत सियासत हुई तो यह सियासत के विचाले मामला कतल तक पहुँच गया है। कतल होया डेरा प्रेमी महेंद्रपाल बिट्टू का, तो उस तो बाद पंजाब तनाव है। संस्कार है जोड़ा वो बड़ी मुश्किल ना करवाया गया, प्रशासन बैठक हुई, उस तो बाद संस्कार लिए डेरा प्रेमी राजी हुए। इस तो बाद मामला जोड़ा वो इल्जाम के घेरे में घिरया होया, तो सियासतदान सोच समझ के बयान दे रहे हैं, कई सियासतदान इस साजिश दस रहे हैं, पर यह नहीं दस पा रहे कि साजिश है किसकी। सवाल यह भी हैगा, तो जो जेल मंत्री को सवाल किया जाता, जेल मंत्री आपके बयान के विचाले आपदे आप उलझता होया महसूस दिखाई दे रहा है। वो बयान भी तुम सुनावा कि सारी स्थिति समझने की कोशिश करें, बहुत संजीदा चर्चा ये मुद्दा मांगता हैगा, तो इस कोशिश करा कि संजीदा चर्चा हो। कई प्रेस रिलीज जारी करते पे है, वो इस तो अगे टी वी डिबेट में आना पसंद नहीं कर रहे हैं, उन्होंने भी सवाल पूछे जाएंगे। जो बेअदबी तो कतल तक की है साजिश, बिट्टू का कतल, आज बहस इसलिए कर रहे हैं। बेअदबी कांड के मुलजम महेंद्रपाल बिट्टू के जेल में कतल से सियासत पक्की है। डेरा प्रेमी बिट्टू के कतल बाद पंजाब तनाव, अलर्ट से सुरक्षा एजेंसियां, ये नाभा की नवी जेल की यह घटना हैगी है, नवी जेल की वारदात है जिते सारा कुछ अंजाम दिता गया। बिट्टू के परिवार सने डेरा कमेटी ने कतल साजिश दसिया है। डेरा कमेटी ने डेरा प्रेमिया बेअदबी के केस रद्द करने की मंग रखी, तो इस मंग तो बाद डीसी मैमोरेंडम तक दे दिया गया है। श्रोमणी अकाली दल ने बिट्टू के कतल से जांच की मांग की है, पंजाब सरकार ने जांच के हुक्म दिए है, आम आदमी पार्टी ने मौजूदा जज तो जांच की मांग की। सूबे दी कई सिख जथेबंदियों ने बिट्टू के कतल में सजा करार दिता है, इस सवाल जवाब होने लाजमी है। सियासत कहती की पहला सुन लगे उस वेले के जिहड़े मुलाजम ने बड़ी वड्डी कितने ना कितने उन्हां तों पता ही हुई है। जदों ये गल का पता है भी इस इंसान से जिन्हें गुरु ग्रंथ साहब जी की बेअदबी की किसी वेले भी वो ना कुछ हो सकता, ठीक आ उन्हूं सज़ा जिहड़ी आ दिन रात कानून के तौर पर असीं लगे हुए हैं भी उन्हें दबाउणी दबाउणी वो बच नहीं सकता, पर यह गल लैनी भी कानून अपने हाथ च लैके ये सिचुएशन ना आए। मैं तो ही कहना भी पुलिस कितने ना कि साढ़े सूबे दी पुलिस नू ट्रेंड ही नहीं गई भी किस तरीके ना बंदे नू सामना किस तरीके नू हैंडल करना। सो मैं समझदा कि बहुत वड्डी साजिश रची गई है पंजाब दे विच, एक बहुत बड़ा मतलब कि गहरी डूंगी साजिश का शिकार होया व्यक्ति, और इस दे उत्ते पंजाब सरकार ने जो सिट बनाई आ वो बिल्कुल मैं समझदा एक बार फिर जिहड़ा हैगा उस मामले नू दफा दफा करन दी गल आ, जबकि मेरी मंग आ पंजाब सरकार तो तुरंत जी जांच आ हाई कोर्ट के जज को सौंपनी चाहिए है, सिटिंग जज को सौंपनी चाहिए है, क्योंकि एक बहुत बड़ा पंजाब 2015 के गुरु ग्रंथ साहब की बेअदबी वड्डे पद्धर से हुई सी, उसकी जांच चल रही है, उस जांच को डीरेल करने लिए, उस जांच को रद्द खत्म कराने लिए, क्योंकि बहुत वड्डे वड्डे लोगों तक जांच से जाना सीगा। बेसिकली की है कि गवर्नमेंट ऑफ पंजाब तो है नहीं इतनी जी है, पर आ भी गल है कि इमोशनस जी हाई है लोगों के मन से, कौम के मन जो बहुत लोगों के मन एक भावना सी उदे करके भी हो सकता, सो यदी इंक्वायरी होनी चाहिए। देखो सरकार की फेलियर है, डैथ होने का किसी भी बंदा किन्ना किन्ना भी हो, कोई किसी को जेल में मार दे तो बहुत बड़ी गल है, निंदा होनी चाहिए, सरकार को इसका ध्यान करना चाहिए। सवाल क्यों पूछा जाएगा इस बहस के विच, बड़ा सवाल यह पूछा जाएगा बेअदबी के मुद्दे से कतल तो बाद सियासत पंजाब कित्थे खड़े, इस सवाल से बहस करांगे। पैनल साडा मौजूद हैगा, उन्हां तुहाडा तारफ करा रहे राजू विलियम सीनियर पत्रकार ने। राजू विलियम तुहाडा बहुत स्वागत है। शशिकांत जी साबका DGP ने जेलों से, शशिकांत जी तुहाडा बहुत स्वागत है, क्योंकि मामला जेल ना जुड़िया हुआ इस करके शशिकांत जी सद्या। वैसे भी ये जिहड़ा एक कमीशन बनिया सीगा लोक कमीशन, उन्हें भी ये हिस्सा रहे ने इस पूरे मामले के, शशिकांत जी तुहाडा बहुत स्वागत है। चरणजीत सिंह बराड़ श्रोमणी अकाली दल बुला रहे हैं, बराड़ साहब तुहाडा बहुत स्वागत है। गुरनाम सिंह सिद्धू यूनाइटेड अकाली दल के बुला रहे हैं, गुरनाम सिद्धू तुहाडा बहुत स्वागत है। आम आदमी पार्टी इस डिबेट में आई नहीं, आम आदमी पार्टी प्रेस रिलीज जारी करती है, प्रेस रिलीज तक आम आदमी पार्टी ने अपने आप को सीमित रख लिया है, डिबेट में आने तो पता नहीं क्यों कतरवा रहे हैं, सानू नहीं पता जी वो डिबेट सुनते हो, अगलिया डिबेट में हिस्सा जरूर ले सकते हैं, साडे वालों स्वागत है। कांग्रेस ने अपने आप को डिबेट तो पहले ही पासे रखा होया, तो कांग्रेस के राहुल गांधी का जो मसला है उस तो बाद डिबेट तो पासे हुए है, वो जो महीना खत्म हो जाऊगा उस तो बाद उन्हों का की फैसला होगा उसका इंतजार करा। बाकी पैनल साढ़े हाजिर है, उन्होंने तो अभी ये सवाल जवाब जरूर लेने हैं। गुरनाम सिंह सिद्धू सब तो पहला सवाल तुम करना चाहूँ, गुरनाम सिंह सिद्धू तुम इस मामले का वैलकम क्यों करते पे हो, कतल का वैलकम करते पे, कौन करता वैलकम, कतल का वैलकम करते पे, कहना की चाह रहे हो तुम कतल के? देखो जी
ਮੌਤ ਕੁਦਰਤ ਦੇ ਹੱਥ ਆ, ਤਾਂ ਜਦੋਂ ਜਿਹਦੀ ਮੌਤ ਨਹੀਂ ਹੈ, ਕਤਲ ਹੈ, ਮਰਡਰ ਹੈ, ਗੁਨਾਹ ਸਿੱਧ ਲਾ ਲਓ, ਮੌਤ ਹੀ ਹੈ ਤਾਂ ਮੌਤ ਹੀ, ਕਤਲ ਕਹਿ ਲਓ, ਕੁਛ ਕਹਿ ਲਓ, ਜਦੋਂ ਟਾਈਮ ਆ ਗਿਆ ਹੋਣਾ ਹੀ ਹੋਣਾ। ਪਰ ਇਹ ਕਿਸ ਤਰ੍ਹਾਂ ਆਇਆ, ਸਿਕਿਉਰਿਟੀ ਜੇਲ੍ਹ ਹੈ, ਸਾਰੇ ਬੰਦ ਹੈ। ਯੂਨਾਈਟਿਡ ਅਕਾਲੀ ਦਲ ਦੀ ਪਹਿਲੀ ਪ੍ਰਤੀਕਿਰਿਆ ਕੀ ਹੈ? ਯੂਨਾਈਟਿਡ ਅਕਾਲੀ ਦਲ ਇਸ ਕਤਲ ਦਾ ਵੈਲਕਮ ਕਰਦਾ ਪਿਆ? ਵੇਖੋ, ਵੈਲਕਮ ਤਾਂ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ 'ਤੇ ਇਸ ਤਰ੍ਹਾਂ ਕਰਨਾ, ਉਹ ਤਾਂ ਸਜ਼ਾ ਤੁਹਾਨੂੰ ਮਿਲਣੀ ਮਿਲਣੀ ਹੈ। ਕੁਦਰਤੀ ਊਂ ਕੋੜ ਕੇ ਮਰਦਾ, ਹੋਰ ਮਰਦਾ, ਇਹ ਵੈਸੇ ਛੇਤੀ ਮੁੱਕ ਗਿਆ, ਛੇਤੀ ਮੁੱਕ ਗਿਆ। ਕਤਲ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਕਤਲ ਹੈ, ਉਹ ਤੁਹਾਡੇ ਹਿਸਾਬ ਨਾਲ ਸਹੀ ਹੋਇਆ? ਕਤਲ ਹੋਣਾ ਚਾਹੀਦਾ ਸੀ, ਇੱਥੇ ਇਹਨਾਂ ਦਾ ਬਾਹਰ ਹੋ ਜਾਂਦਾ, ਹੋਣਾ ਹੀ ਸੀ, ਉਹ ਤਾਂ ਬਚਣਾ ਤਾਂ ਹੈ ਨਹੀਂ ਸੀ। ਜੇ ਇਹ ਸਜ਼ਾ ਦਿੰਦੇ ਤਾਂ ਵਧੀਆ ਸੀ, ਨਹੀਂ ਦਿੱਤੀ ਤਾਂ ਫਿਰ ਇਸ ਤਰ੍ਹਾਂ ਹੋ ਗਿਆ। ਚੰਦ ਸਿੰਘ ਬਰਾੜ, ਸ਼੍ਰੋਮਣੀ ਅਕਾਲੀ ਦਲ ਦੀ ਕੀ ਪ੍ਰਤੀਕਿਰਿਆ ਹੈਗੀ? ਦੇਖੋ, ਇੱਕ ਗੱਲ ਕਹਾਂ ਮੈਂ ਕਿ ਅੱਜ ਜਿਹੜਾ ਜਾਂ ਜਿੰਨੇ ਦਿਨਾਂ ਦੀਆਂ ਵੀ ਆਪਾਂ ਅਖਬਾਰਾਂ 'ਚ ਪੜ੍ਹ ਰਹੇ ਹਾਂ ਕਿ ਇਹ ਬੇਅਦਬੀ ਦਾ ਮੁੱਖ ਦੋਸ਼ੀ ਸੀ, ਜਿਹੜਾ ਕਿ ਸਾਰੀ ਸਰਕਾਰ ਵੀ ਪ੍ਰਚਾਰ ਰਹੀ ਹੈ, ਮੀਡੀਆ ਵੀ ਪ੍ਰਚਾਰ ਰਿਹਾ। ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਹੈਗਾ ਕਿ ਸਰਕਾਰ ਨੇ ਕੋਈ ਵੀ ਅੱਜ ਤੀਕਰ ਕਿਸੇ SSP ਪੱਧਰ ਦੇ, ਕਿਸੇ DIG ਪੱਧਰ ਦੇ, ਕਿਸੇ ADGP ਜਾਂ DGP ਪੱਧਰ ਦੇ ਅਧਿਕਾਰੀ ਨੇ ਵੀ ਇਹ ਗੱਲ ਸਪਸ਼ਟ ਨਹੀਂ ਕੀਤੀ ਕਿ ਵਾਕਈ ਮੁੱਖ ਦੋਸ਼ੀ ਉਹੀ ਸੀ ਜਾਂ ਨਹੀਂ ਸੀਗਾ। ਪਹਿਲੀ ਗੱਲ ਤਾਂ ਇੱਕ ਇਹ ਹੈਗਾ। ਪਰ ਜੇ ਜਿਸ ਕਿਸਮ ਦਾ ਅੱਜ ਮੰਤਰੀ ਵੀ, ਜੇਲ੍ਹਾਂ ਵਾਲੇ ਮੰਤਰੀ ਨੇ ਵੀ ਬਿਆਨ ਦਿੱਤਾ, ਸਾਰੀ ਸਰਕਾਰ ਵੀ ਦੇ ਰਹੀ ਹੈ, ਅਤੇ ਜੇ ਮੰਨ ਲਓ ਦੋਸ਼ੀ ਇਹ ਸੀ ਤਾਂ ਫਿਰ ਜਿਹੜੇ ਹੈ ਇਹ ਬਾਕੀ ਦੇ ਧਰਨਾਕਾਰੀ ਜਿਹੜੇ ਸਾਡੇ ਸੀਗੇ ਦਾਦੂਵਾਲ ਅਤੇ ਫਲਾਨਾ ਧਿਉਂਕਾ, ਫਿਰ ਇਹ ਕਾਹਦੇ ਲਈ ਬੈਠੇ ਸੀ? ਫਿਰ ਜੇ ਮੰਨ ਲਓ ਦੋਸ਼ੀ ਇਹ ਹੈ ਤਾਂ ਫਿਰ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਮੁੱਖ ਮੰਤਰੀ ਸਾਹਿਬ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਬਾਕੀਆਂ ਦੀ ਕਰਾਰਕੁਸ਼ੀ ਕਰਾ ਰਹੇ ਸੀ, ਫਿਰ ਉਹ ਕਾਹਦੇ ਲਈ ਕਰਾ ਰਹੇ ਸੀ? ਇਸ ਕਰਕੇ ਮੈਂ ਸਮਝਦਾ ਕਿ ਬੜੀ ਵੱਡੀ ਇੱਕ ਸਿਆਸਤ ਖੇਡੀ ਜਾ ਰਹੀ ਹੈ ਗੁਰੂ ਸਾਹਿਬ ਦੇ ਨਾਂ ਦੇ ਉੱਤੇ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕ ਵੈਸੇ ਹੀ ਭੰਬਲ ਭੂਸੇ 'ਚ ਹੈ ਕਿ ਉਹ ਕਿਹੜੇ ਕੇਸ ਦੇ ਵਿੱਚ ਅੰਦਰ ਸੀ ਜਾਂ ਕੀ ਉਹਦੇ ਖਿਲਾਫ਼ ਕੋਈ ਚਲਾਨ ਪੇਸ਼ ਹੋਇਆ ਸੀ ਕਿ ਨਹੀਂ ਹੋਇਆ ਸੀ। ਇਹ ਸਾਰੀਆਂ ਗੱਲਾਂ ਸਰਕਾਰ ਨੂੰ ਸਪਸ਼ਟ ਕਰਨੀਆਂ ਚਾਹੀਦੀਆਂ। ਇਹ ਹਾਲਾਂਕਿ ਮੈਨੂੰ ਲੱਗਦਾ ਸਰਕਾਰ ਇਹਦੇ ਤੋਂ ਜਿਹੜਾ ਸੀਗਾ ਸਾਰਾ ਹੀ ਹਾਲੇ ਤੀਕ ਆਸਾ ਪਾਸਾ ਜਿਹਾ ਵੱਟ ਰਹੀ ਹੈ, ਇਨਕੁਆਇਰੀ ਕਰ ਰਹੇ ਹਾਂ, ਫਲਾਨਾ ਕਰ ਰਹੇ ਹਾਂ। ਤੁਸੀਂ ਅਗਲੀਆਂ ਗੱਲਾਂ ਜਵਾਬ ਦਿੱਤੇ, ਜਿਹੜਾ ਮੇਰਾ ਮੂਲ ਸਵਾਲ ਸੀ ਉਹਦਾ ਜਵਾਬ ਨਹੀਂ ਤੁਸੀਂ ਦਿੱਤਾ। ਤੁਹਾਡੇ ਸਵਾਲਾਂ ਵਿੱਚ ਦਮ ਹੈਗਾ, ਮੈਂ ਉਹਨਾਂ ਦੀ ਗੱਲ ਜ਼ਰੂਰ ਕਰੂੰਗਾ। ਚੰਦ ਸਿੰਘ ਬਰਾੜ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਤੀਕਿਰਿਆ ਜਾਣਦੀ ਸੀ। ਉਹ ਤਾਂ ਸਾਡੇ ਪ੍ਰਧਾਨ ਸਾਹਿਬ ਨੇ ਦਿੱਤੀ ਹੈ ਤੁਹਾਡੇ ਸਾਹਮਣੇ। ਜੇ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੀ ਪ੍ਰਤੀਕਿਰਿਆ ਦਿੱਤੀ, ਤੁਸੀਂ ਉਹਦੇ ਨਾਲ ਸਹਿਮਤ ਨਹੀਂ ਆ ਜਾਂ ਕੋਈ ਉਹਦੇ 'ਤੇ ਕਿੰਤੂ ਪ੍ਰੰਤੂ ਹੈ? ਜੇ ਜਦੋਂ ਸਾਡੇ ਪ੍ਰਧਾਨ ਸਾਹਿਬ ਨੇ ਪ੍ਰਤੀਕਿਰਿਆ ਦਿੱਤੀ, ਇਹ ਤੋਂ ਵੱਧ ਕੀ ਹੋ ਸਕਦਾ? ਕਤਲ ਦੀ ਜਾਂਚ ਕਿਸ ਤੋਂ ਹੋਣੀ ਚਾਹੀਦੀ ਹੈ? ਕਿਸ ਚੀਜ਼ ਦੀ ਕਤਲ ਦੀ ਜਾਂਚ ਕਿਸ ਤੋਂ ਹੋਣੀ ਚਾਹੀਦੀ? ਕੀ ਹੋਣਾ, ਲਿਪਾ ਪੋਤੀ ਕਰਨੀ ਹੈ ਇਹਨਾਂ ਨੇ? ਖਬਰ ਹੈ ਕੀ ਸਬੂਤ ਮਿਟਾਉਣ ਲਈ ਕੀਤੀ ਹੈ ਜਾਂ ਕੀ ਕੀਤੀ ਹੈ? ਜਾਂਚ ਸਾਜ਼ਿਸ਼ ਲੱਗਦੀ ਹੈ? ਜਾਂਚ ਕਰਾਉਣੀ ਹੈ ਤਾਂ ਸਿਰਫ ਮਾਨਯੋਗ ਹਾਈਕੋਰਟ ਦੇ ਸਿਟਿੰਗ ਜੱਜ ਤੋਂ ਕਰਾ ਲੈਣ, ਫਿਰ ਤਾਂ ਭਾਵੇਂ ਕੋਈ ਗੱਲ ਹੈਗੀ ਹੈ। ਨਹੀਂ ਤਾਂ ਬੜਾ ਕੁਛ ਇਹਦੇ 'ਚੋਂ ਜਿਹੜਾ ਸੀਗਾ, ਜਿੰਨੀਆਂ ਗੱਲਾਂ ਕੀਤੀਆਂ ਹੈ KBG, ਮੈਂ ਤੁਸੀਂ ਸੀਨੀਅਰ ਪੱਤਰਕਾਰ ਹੋ, ਬੜੇ ਚਿਰ ਦੇ ਇਸ ਗੱਲ ਨੂੰ ਕਰਦੇ ਹੋ ਵੀ ਜੇ ਵਾਕਿਆ ਹੀ ਮਾਸਟਰ ਉਹ ਸੀਗਾ, ਦੋਸ਼ੀ ਸੀਗਾ, ਤਾਂ ਫਿਰ ਉਹਦਾ ਮਾਸਟਰ ਮਾਇੰਡ ਕੌਣ ਹੈ? ਕਿਉਂ ਨਹੀਂ ਇਕਬਾਲੀਆ ਬਿਆਨ ਕਰਾਏ? ਕਿਉਂ ਨਹੀਂ ਕਿਸੇ ਹੋਰ ਦਾ ਨਾਂ ਆਉਂਦਾ ਸੀ? ਸਿੱਟ ਤੁਰ ਜਾਂਦੀ ਹੈ ਸੌਦਾ ਸਾਹਿਬ ਦੇ ਬਿਆਨ ਲੈਣ, ਇਹ ਇੱਥੇ ਬੈਠਾ, ਇਹਦੇ ਤਾਂ ਕੋਈ ਬਿਆਨ ਲੈਣ ਤੱਕ ਵੀ ਨਹੀਂ ਗਿਆ ਅੱਜ ਤੀਕਰ। ਹਾਲਾਂਕਿ CBI ਨੇ ਜਾਂਚ ਜਿਹੜੀ ਕੀਤੀ ਹੈ ਉਹ ਵੀ ਇੱਕ ਤੱਥ ਸਾਹਮਣੇ ਨਹੀਂ ਆ ਰਹੇ, ਕਿਉਂਕਿ CBI ਨੇ ਵੀ ਇਹਦੀ ਪੁੱਛਗਿੱਛ ਕੀਤੀ ਹੈ, ਉਹ ਵੀ ਪੁਲਿਸ ਕੋਲੇ ਹੋਊਗੀ, ਉਹ ਵੀ ਦੱਸੇ ਸਰਕਾਰ। ਤੁਸੀਂ ਕਤਲ ਦੀ ਨਿਖੇਧੀ ਕਰਦੇ ਹੋ? ਕਿਸ ਚੀਜ਼ ਦੀ? ਮਰਡਰ ਦੀ ਨਿਖੇਧੀ ਕਰਦੇ ਹੋ? ਮਰਡਰ ਦੀ ਹੁਣ ਅਸੀਂ ਕੀ ਨਿਖੇਧੀ ਕਰੀਏ ਤੇ ਕੀ ਨਾ ਕਰੀਏ, ਇਹਦੇ 'ਚ ਕੀ ਹੋ ਸਕਦਾ? ਹੁਣ ਪਹਿਲੀ ਗੱਲ ਤਾਂ ਸਰਕਾਰ ਜਵਾਬ ਦੇਵੇ ਇਹਦੇ 'ਚ ਕੀ ਹੈ। ਠੀਕ ਹੈ, ਜੇ ਮੈਂ ਇੱਕ KBG ਮੈਂ ਇੱਕ ਬੇਨਤੀ ਕਰਦੇ ਹਾਂ, ਕਿਸੇ ਦਾ ਬਾਪ ਮਰਡਰ ਹੋ ਜੇ ਤੇ ਉਹਦੇ ਵੀ ਜਿਹੜੇ ਹੈਗੇ ਆ ਕਈ ਵਾਰੀ ਬਦਲੇ ਲੈਣ ਨੂੰ ਲੋਕ ਤੁਰ ਪੈਂਦੇ ਆ, ਤੇ ਜੇ ਸਰਕਾਰ ਜਿਵੇਂ ਪੇਸ਼ ਕਰ ਰਹੀ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹੈ ਤੇ ਫਿਰ ਉਹਨੂੰ ਸਜ਼ਾ ਮਿਲ ਗਈ ਹੈ, ਫਿਰ ਜੋ ਪੰਥ ਨੇ ਅਰਦਾਸ ਕੀਤੀ ਸੀ ਫਿਰ ਉਹ ਪੂਰੀ ਹੋ ਗਈ ਹੈ। ਰਾਜੂ ਵਿਲੀਅਮ, ਇਸ ਪੂਰੀ ਸਿਆਸਤ ਨੂੰ ਕਿਸ ਤਰੀਕੇ ਸਮਝਿਆ ਜਾਵੇ ਤੇ ਸਿਆਸਤ ਇਸ ਵਕਤ ਕਿੱਥੇ ਜਾ ਕੇ ਖੜੀ ਹੈਗੀ? ਮੈਂ ਪੰਜਾਬ ਦੀ ਗੱਲ ਬਾਅਦ 'ਚ ਕਰੂੰਗਾ। ਦੇਖੋ KP ਜੀ, ਹੁਣ ਬਰਾੜ ਸਾਹਿਬ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਦੂਸਰੇ ਸਾਡੇ ਬੁਲਾਰੇ ਨੇ ਯੂਨਾਈਟਿਡ ਅਕਾਲੀ ਦਲ ਤੋਂ, ਤਾਂ ਇਸ ਮਾਮਲੇ 'ਚ ਹੁਣ ਤੀਕਰ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਲੀਡਰ ਜਾਂ ਪੋਲੀਟੀਕਲ ਬੁਲਾਰਿਆਂ ਵੱਲੋਂ ਜੋ ਬਿਆਨ ਦਿੱਤੇ ਗਏ ਨੇ, ਕਿਹਾ ਗਿਆ ਹੈਗਾ, ਉਹ ਆਪਣੀ ਪਾਰਟੀ ਲਾਈਨ ਦੇ ਮੁਤਾਬਕ ਨੇ। ਲੇਕਿਨ ਜਿਹੜਾ ਸੱਚ ਹੈ ਉਹ ਕਿਤੇ ਹੋਰ ਖੜ੍ਹਾ ਹੈ। ਔਰ ਉਹ ਸੱਚ ਜਿਹੜਾ ਹੈਗਾ ਉਹ ਇਹੀ ਹੈਗਾ ਕਿ ਜੋ ਵੀ ਜੋ ਤੱਥ ਹੈਗੇ ਨੇ ਇਹ ਸਾਰੇ ਮਸਲੇ ਨਾਲ ਇਸ ਜੁੜੇ ਹੋਏ, ਉਹਨਾਂ ਨੂੰ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਔਰ ਛੇਤੀ ਤੋਂ ਛੇਤੀ ਜਿਹੜਾ ਹੈਗਾ ਉਹਨੂੰ ਕਿਸੇ ਅੰਜਾਮ ਤੇ ਪਹੁੰਚਾਇਆ ਜਾਵੇ। ਦੇਖੋ ਇਸ ਵੇਲੇ ਆਪਾਂ ਇਹ ਕਹੀਏ ਕਿ ਜੀ ਸਿਆਸੀ, ਦੇਖੋ ਇਹਦੇ 'ਚ ਕੁਛ ਵੀ ਇਹਨਾਂ ਨੂੰ ਅਸੀਂ ਇੱਕ ਜੇ ਪਰਸਪੈਕਟਿਵ 'ਚ ਰੱਖ ਕੇ ਦੇਖੀਏ ਤਾਂ ਫਿਰ ਲੱਗਦਾ ਹੈ ਕੋਈ ਗੱਲਾਂ ਕਿਸੇ ਪਾਸੇ ਵੱਲ ਇਸ਼ਾਰਾ ਕਰਦੀਆਂ ਨੇ ਵੀ ਕਿਹੜੀ ਤੇ ਰਹਿਗੀ ਹੈ ਉਹਨੂੰ ਇਹ ਚੀਜ਼ ਸੂਟ ਕਰਦੀ ਹੈ ਅਤੇ ਕਿਹਨੂੰ ਇਹ ਚੀਜ਼ ਨਹੀਂ ਸੂਟ ਕਰਦੀ। ਅਤੇ ਮੇਰੇ ਅਖਤਿਆਰ ਤੋਂ ਬਾਹਰ ਹੈਗਾ ਕਿ ਮੈਂ ਕੋਈ ਇਸ 'ਤੇ ਦੇਵਾਂ ਕੋਈ ਆਪਣਾ ਵਰਡਿਕਟ ਦੇਵਾਂ, ਲੇਕਿਨ ਮੇਰਾ ਇਹ ਮੰਨਣਾ ਹੈ
कि 27 तरीक तकर उन्हों का पुलिस का जोड़ा उन्होंने साजिश के एंगल तो जो देख रहे हैं। मेरी आ हमने स्टूडियो आने तो पहला एक बहुत सीनियर ऑफिसर न गल हुई जेडे कि जी सिट बनाई वो मैंबर भी ने तो उन्होंने कहा कि असी 27 तरीक तक उस तो भी पहला ये अंजाम से पहुँचा देंगे देखा भी जी की जड़िया फाइंडिंग है वो साड़ी जी है ठीक है सामने आऊगी तो तथ्य सामने आ जाए छोटा ब्रेक लवेंगे उदों तक इंतजार कर लेना चाहिए। इस डिबेट में सवाल जवाब बड़े औखे है क्योंकि सवाल है जोड़े वो डेरा मुखी बलात्कारी राम रहीम तक जाते हैं सवाल है जोड़े सियासत तक जाते हैं इसलिए इन्होंने सवालों के जवाब आज की डिबेट में नहीं मिलने जो तुम अगे डिबेट देखना चाहते हैं तो ब्रेक तो बाद वापस मेरे जुड़ सकते हो पर इन सवालों के जवाब है जोड़े वो अजे नहीं मिलने मैं तुम्हें एडवांस दस रहा है वैसे बहुते एंकर ये गल दसते नहीं पर मैं दस रहा ब्रेक तो वापस आ रहा सवाल एको पुछ रहे हैं वड्डा सवाल असीं पुछ रहे इस डिबेट के बेअदबी के मुद्दे से कतल तो बाद सियासत पंजाब कित्थे खड़े आ एक बार फिर तुहाडा स्वागत कर रहे हैं सिराज विलियम अपनी गल पूरी करो फटाफट। मैं ये कह रहा सीगा कि भाई इस मामले जिवें तुसीं कहा हैगा कि भंबल भूसे च है कोई भी मतलब कि गल खुल के नहीं सामने कर रहा है मेरा मनना हैगा कि यह मसला जिहड़ा हैगा बहुत गंभीर है और इस मसले का जे सही तरीके नाल हैंडल ना किया जाए तो यह सीधा पंजाब की अमन कानून स्थिति दे नाल वास्ता है इस करके गुरेज करना चाहिए उदों तक जो तक कोई साढ़े को पड़तालिया जी रिपोर्ट जी है पुलिस वालों सामने वो आप बहस कर सकते ठीक है। सत श्रीकाल जी तुम जेलों में सामते रहे हो पंजाब दिया जेलों के नाभा की जेल का बहुत ज़्यादा जिक्र होंगे जो असी मैक्सिमम सिक्योरिटी जेल की गल करते हैं ये नाभा की नवी जेल बन रही थी बिट्टू की शिफ्टिंग तो पहला ये कैदी एक जो शिफ्ट उत्थे किया जाता है इस पूरे मामले में गुरसेवक सिंह मैं जिक्र कर रहा इस पूरे मामले में जेल प्रशासन से सवाल खड़े करते हुए देखना चाहिए या नहीं। देखो मैं पूरी गल तुहाड़ा जरा पहला सवाल सी उहदा ते इहदा दोवां दा छोटा जवाब देंगा जिथे तक बेअदबी दे सवाल दी गल हैगी है इहदे ते लगातार पहले दिन तो सियासत होंदी रही हैगी है चाहे तुसी गल करो जिहड़ा बुरजवार सिंह वाला दसी CBI दे कोल गया उस वेले कोई सरकार इत्थे सी उन्हां दे इत्थे भी हैगे ने उन्हां दे जिहड़े जोड़ीदार हैगे ने दिल्ली च भी बैठे हैगे ने कोई कार्रवाई नहीं। दूजा होया जिहड़ा गुरु सर वगैरह दा किस्सा होया सी अनफॉर्चुनेट उहदे च तीजा ए कोई भी सरकार इस जिहड़ा इन्वेस्टिगेशन जिहड़ा बेअदबी दा हैगा उहनूं सिरे तक जान के या उस तरह नहीं ले जा सके मैनूं नहीं पता पर दुख की गल हैगी है कि लगातार इस मुद्दे ते हर सरकार इत्थे सिर्फ पॉलिटिक्स ही करती आई। दूजी गल जिहड़ा तुसीं सवाल पूछा जेलां दा फ्रेंकली मैनूं नहीं पता हैगा कि इस बिना ते बंदा उत्थे शिफ्ट किया गया सी केस बिना ते नहीं किया गया सी नाभा दे विच दो जेलां हैगियां ने एक नवी जेल बनी है दूजी जिहड़ी हैगी है मैक्सिमम सिक्योरिटी जेल हैगी है तुसीं ये कहना चाह रहे हो बिट्टू नूं या दूजा बंदा जिहड़ा है क्यों उत्थे शिफ्ट होया सी बंदे जोर उहनां दा पुत्तर ये गल कह रहा हैगा कि मेरे पिता दी जान नूं खतरा सी पहलां भी DGP ने इह गल कही हैगी है बदकिस्मती गल हैगी सजा मिलनी चाहिदी हैगी जिहड़ा मर्डर होया हैगा दैट्स आल्सो मर्डर जिहड़ा लीगल कोर्स ऑफ एक्शन हैगा अगे जाना चाहिदा है सवाल सिर्फ जेल प्रशासन ते चकने चाहिदे आ मैं सवाल चक रहा है जेल प्रशासन से सूबे की हर समय की सरकार के उत्ते दोवां दे उत्ते इस तो पिछली सरकार से भी तो होने वाली सरकार जी हाँ दोवां दे उत्ते चल रहा है क्योंकि बेअदबी के मुद्दे से कोई भी सरकार सीरीयस नहीं रही हैगी जे सीरीयस रही होंगी जो पहले CBI नूं गया सी प्रेशराइज करके दबाव पा के छेती कर सकते चलान पुटा बना चाहिए सी हुण इह वाली सरकार जिहड़ी हैगी है इह वी उहदे हत्थ हो रही हैगी तुहानूं इह लगदा कि बेअदबी जांच नूं कोई ना कोई डीरेल करना चाहुंदा चाहे पिछली सरकार चाहे इस सरकार च मैनूं जापदा हैगा डीरेल की गल उन्नी शायद नहीं हैगी है सारा सवाल आंदा हैगा पॉलिटिक्स का जे डेरा हैगा तुसीं चाहे चंगा मनते हैगे हो माड़ा मनते हैगे हो पर उत्थे उन्हां दा वोट बैंक हैगा जिहड़ी भी सियासत हैगी है सारी वोट बैंक सियासत हैगी है कोई भी पोलिटिकल पार्टी सीधा उन्हां दे नाल पंगा नहीं लेना चाहती है। चंद जी बराट ये वोट बैंक की पॉलिटिक्स है सारी मेरा ख्याल है शशिकांत जी जिहड़ा हैगा वो अफसरां नूं सुरखरू करन वाली गल ज़्यादा तो पोलीटिशियनां नूं जिहड़ा हैगा वो फसाउण की कोशिश वाले पासे ज़्यादा है। मैं एक बेनती करदे आं असीं साडे गुरु साहब च सानूं विश्वास है तो असीं बड़ी निम्रता सहित यह अरदास कीती है कि बेअदबी जिन्हें कीती है उहदा भी कख ना रहे तो जिहड़ा इहदे ते सियासत करे उहदा भी कख ना रहे सानूं साडे गुरु साहब च विश्वास है
ਤੇ ਇਹ ਅਰਦਾਸ ਹਰ ਹਾਲਤ 'ਚ ਪੂਰੀ ਹੋਊਗੀ। ਉਹਦੇ ਲਈ ਜ਼ਰੀਆ ਕੋਈ ਵੀ ਬਣ ਸਕਦਾ, ਤਰੀਕਾ ਕੋਈ ਵੀ ਅਪਣਾਇਆ ਜਾ ਸਕਦਾ ਅਤੇ ਕੁਛ ਵੀ ਜਿਹੜਾ ਸੀਗਾ ਕੀਤਾ ਜਾ ਸਕਦਾ। ਇਸ ਕਰਕੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਹਿ ਜਾਣ ਕੇ ਕਹਿੰਦੇ ਹਾਂ। ਮੈਂ ਤਾਂ ਸਭ ਤੋਂ ਵੱਡੀ ਗੱਲ ਇਹੀ ਕਹੂੰਗਾ ਕਿ ਪਰਮਾਤਮਾ ਅੱਗੇ ਫਿਰ ਉਹੀ ਅਰਦਾਸ ਦੁਹਰਾਉਂਦੇ ਹੋਏ ਸਾਰਾ ਕੁਛ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਆਪੇ ਖੁਦ ਸਾਹਮਣੇ ਆਏਗਾ। ਜੇ ਤੁਹਾਨੂੰ ਨਹੀਂ ਪਤਾ ਵੀ ਦੋਸ਼ੀ ਕੌਣ ਸੀਗਾ ਅਤੇ ਮਹਿੰਦਰਪਾਲ ਬਿੱਟੂ ਨੂੰ ਤੁਸੀਂ ਕੀ ਮੰਨਦੇ ਹੋ? ਨਹੀਂ, ਮਹਿੰਦਰਪਾਲ ਬਿੱਟੂ ਨੂੰ ਜਿਵੇਂ ਸਰਕਾਰ ਨੇ ਕਿਹਾ ਵੀ ਦੋਸ਼ੀ ਹੈ ਤੇ ਫਿਰ ਦੋਸ਼ੀ ਹੈ, ਪਰ ਮੈਂ ਤਾਂ ਇਹ ਕਹਿਣਾ ਵੀ ਜੇ ਉਹ ਦੋਸ਼ੀ ਸੀਗਾ ਉਹਦੇ ਖਿਲਾਫ ਚਲਾਨ ਪੇਸ਼ ਕਰਦੇ, ਉਹਦੇ ਖਿਲਾਫ ਜੋ ਕੋਰਟ ਦੇ ਵਿੱਚ ਬਿਆਨ ਇਕਬਾਲੀਆ ਬਿਆਨ ਜਾਂ ਉਹਦੇ ਪਿੱਛੇ ਮਾਸਟਰਮਾਈਂਡ ਜਾਂ ਜੋ ਸੀਗਾ ਉਹਨੂੰ ਬਾਹਰ ਲਿਆਉਂਦੇ। ਉਲਟਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਵਿੱਚ ਸਰਕਾਰ ਦਾ ਜ਼ਿਆਦਾ ਜ਼ੋਰ ਲੱਗਿਆ। ਬਿੱਟੂ ਦੇ ਕਤਲ ਤੋਂ ਬਾਅਦ ਬੇਅਦਬੀ ਦਾ ਇਨਸਾਫ਼ ਮਿਲ ਗਿਆ? ਮੈਂ ਇਸ ਗੱਲ ਨੂੰ ਤੁਰੰਤ ਕਹਿ ਲੈਣਾ, ਮੇਰਾ ਖਿਆਲ ਠੀਕ ਨਹੀਂ, ਪਰ ਜੇ ਉਹ ਦੋਸ਼ੀ ਸੀ ਜਿੰਨੀ ਸਜ਼ਾ ਜੋ ਹੁਣ ਗੁਰੂ ਸਾਹਿਬ ਨੇ ਕਰਤਾ ਉਹਦੇ 'ਚ ਅਸੀਂ ਕੀ ਕਰ ਸਕਦੇ ਹਾਂ? ਇਹਦੇ 'ਚ ਸਾਨੂੰ ਤਾਂ ਨਾ ਤੁਸੀਂ ਵਾੜੋ, ਤੁਹਾਡੀ ਸਰਕਾਰ ਦੀ ਸਰਕਾਰ ਨੇ ਜਵਾਬ ਵੀ ਬਹੁਤ ਸਮਾਂ ਰਹੀ ਹੈ ਚੰਜੀ ਬਰਾੜ, ਸਾਡੀ ਸਰਕਾਰ ਰਹੀ ਹੈ, ਸਾਡੀ ਸਰਕਾਰ ਰਹੀ ਹੈ। ਬਿੱਟੂ ਨੂੰ ਪਾਸੇ ਰੱਖ, ਬਿੱਟੂ ਨੂੰ ਪਾਸੇ ਰੱਖ ਕੇ, ਬਿੱਟੂ ਨੂੰ ਪਾਸੇ ਰੱਖ ਕੇ ਇੱਕ ਸਵਾਲ ਮੈਂ ਜ਼ਰੂਰ ਕਰਨਾ ਚਾਹੁੰਦਾ ਚੰਜੀ ਬਰਾੜ, ਤੁਹਾਨੂੰ ਲੱਗਦਾ ਕਿ ਦੋਸ਼ੀ ਕੋਈ ਹੋਰ ਵੀ ਹੈ? ਮੇਰੀ ਇਹ ਬੇਨਤੀ ਹੈ, ਮੇਰੀ ਇੱਕ ਬੇਨਤੀ ਸੁਣ ਲਓ ਕਿ ਜਦੋਂ ਇਹ 2015 ਦੇ ਵਿੱਚ ਇਹ ਕੁਛ ਵਾਪਰਿਆ ਤਾਂ ਉਦੋਂ ਬਹੁਤ ਸਾਰੇ ਕੇਸ ਜਿਹੜੇ ਸੋਲਵ ਹੋ ਗਏ, ਜਿਹੜੇ ਦੋ ਤਿੰਨ ਨਹੀਂ ਸੀ ਸੋਲਵ ਹੋਏ, ਤਾਂ ਇਹ ਪੰਥਕ ਜਥੇਬੰਦੀਆਂ ਜਿਹੜੀਆਂ ਵੀ ਸੀਗੀਆਂ, ABCD ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਸਾਰਿਆਂ ਨੇ ਇੱਕੋ ਗੱਲ ਕੀਤੀ ਕਿ ਪੰਜਾਬ ਸਰਕਾਰ 'ਤੇ ਸਾਨੂੰ ਭਰੋਸਾ ਨਹੀਂ। ਮੇਰਾ ਖਿਆਲ ਸ਼ਸ਼ੀ ਕਾਂਤ ਜੀ ਨੇ ਵੀ ਇਹੀ ਮੰਗ ਉਠਾਈ ਸੀ ਉਸ ਵੇਲੇ, ਤਾਂ ਇਸ ਸਰਕਾਰ 'ਤੇ ਭਰੋਸਾ ਨਹੀਂ ਕਿ ਕੇਸ CBI ਨੂੰ ਦੇ ਦਿਉ। ਅਸੀਂ CBI ਨੂੰ ਦਿੱਤਾ, CBI ਦਾ ਕੰਮ ਕਰਨ ਦਾ ਇੱਕ ਆਪਣਾ ਤਰੀਕਾ ਜਾਂ ਸਲੋ ਤਰੀਕੇ ਨਾਲ ਕਰ ਰਹੀ ਹੈ, ਕਿਉਂ ਕਰ ਰਹੀ ਹੈ, ਕਿਵੇਂ ਕਰ ਰਹੀ ਹੈ, ਪਰ ਮੇਰੇ ਹਿਸਾਬ ਦੇ ਨਾਲ ਜੇ ਸਾਨੂੰ ਤੇ ਸ਼ੱਕ ਹੀ ਪ੍ਰਗਟ ਕਰ ਲਿਆ ਸੀ ਉਹ ਤੋਂ ਬਾਅਦ ਅਸੀਂ ਤਾਂ ਕਿਤੇ ਕੁਛ ਕਰ ਹੀ ਨਹੀਂ ਸਕਦੇ ਸੀ ਜਦੋਂ ਕੇਸ CBI ਕੋਲ ਚੱਲ ਗਿਆ। ਪਰ ਮੈਂ ਇਹ ਕਹਿਣਾ ਹੈ ਕਿ ਸਾਡੀ ਫਿਰ ਉਹੀ ਅਰਦਾਸ ਹੈ ਕਿ ਜਿਹਨੇ ਕੀਤੀ ਉਹਦਾ ਵੀ ਕੱਖ ਨਾ ਰਹੇ ਅਤੇ ਜਿਹੜੇ ਇਹਦੇ 'ਤੇ ਸਿਆਸਤ ਕਰਦੇ ਉਹਨਾਂ ਦਾ ਵੀ ਕੱਖ ਨਾ। ਗੁਰਨਾਮ ਸਿੰਘ ਸਿੱਧੂ, ਤੁਸੀਂ ਇਸ ਡਿਮਾਂਡ ਨਾਲ ਇਤਫਾਕ ਰੱਖਦੇ ਹੋ ਕਿ ਸਿਟਿੰਗ ਜੱਜ ਤੋਂ ਜਾਂਚ ਹੋਣੀ ਚਾਹੀਦੀ ਪੂਰੇ ਮਾਮਲੇ ਦੀ? ਬਿਲਕੁਲ, ਸੀਨੀਅਰ ਸਿਟਿੰਗ ਜੱਜ ਤੋਂ ਹੋਵੇ ਜਿਹਦੇ ਪੋਲੀਟੀਕਲ ਅਸਰ ਨਾ ਹੋਵੇ। ਸਰਕਾਰਾਂ ਪੰਥਕ ਸਰਕਾਰ ਨੇ ਵੀ ਬਹੁਤ ਢਿੱਲ ਕੀਤੀ, ਪਹਿਲਾਂ ਬਹੁਤ ਟਾਈਮ ਦਿੱਤਾ, ਬਹੁਤ ਛੇਤੀ ਫੈਸਲਾ ਹੋਣਾ ਚਾਹੀਦਾ। ਤੁਸੀਂ ਦੋ ਧਾਰੀ ਗੱਲਾਂ ਕਰਦੇ ਹੋ, ਉਹਨਾਂ ਲਈ ਸਰਕਾਰ ਵੀ ਨਹੀਂ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਗੁਰਸੇਵਕ ਅਤੇ ਮਨਿੰਦਰ ਦਾ ਕੇਸ ਲੜਾਂਗੇ, ਇੱਕ ਪਾਸੇ ਤੁਸੀਂ ਇੱਥੇ ਬਹਿ ਕੇ ਬਿਆਨ ਦੇ ਰਹੇ ਹੋ ਕਿ ਸਿਟਿੰਗ ਜੱਜ ਤੋਂ ਜਾਂਚ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ। ਕਿਹੜੇ ਪਾਸੇ ਖੜੇ ਹੋ ਫਿਰ ਤੁਸੀਂ? ਖੜੇ ਕਿਹੜੇ ਪਾਸੇ ਆਵੇ ਨਾ, ਤੁਸੀਂ ਆਪਦਾ ਸਟੈਂਡ ਹੀ ਨਹੀਂ ਕਲੀਅਰ ਕਰ ਪਾ ਰਹੇ। ਸੱਚ ਆਵੇ ਇੱਕ ਜਿਹੜਾ ਮਰਡਰ ਹੋਇਆ, ਇੱਕ ਪਾਸੇ ਤੁਸੀਂ ਉਹਨਾਂ ਦੀ ਵਕਾਲਤ ਕਰਨ ਨੂੰ ਫਿਰਦੇ ਹੋ। ਗਲਤ ਕਰਨਾ ਮਾੜੀ ਗੱਲ ਥੋੜ੍ਹਾ? ਨਹੀਂ ਨਹੀਂ, ਮਾੜੀ ਗੱਲ ਨਹੀਂ, ਮੈਂ ਮਾੜੀ ਚੰਗੀ ਦਾ ਫੈਸਲਾ ਕਰਨ ਵਾਸਤੇ ਬੈਠਾ ਇੱਥੇ, ਮੈਂ ਤਾਂ ਸਿਰਫ ਤੁਹਾਡਾ ਵਰਜ਼ਨ ਜਾਣਨਾ। ਅਸੀਂ ਕਹਿੰਦੇ ਹਾਂ ਵੀ ਸੱਚਾਈ ਸਾਹਮਣੇ ਆਵੇ, ਸੱਚਾਈ ਸਾਹਮਣੇ ਆਵੇ, ਜਿਹੜਾ ਹਾਈਕੋਰਟ ਦਾ ਜੱਜ ਆ ਉਹ ਸਾਰਾ ਫੈਕਟ ਸਾਹਮਣੇ ਲਿਆਵੇ, ਪਤਾ ਲੱਗੇ ਲੋਕਾਂ ਨੂੰ ਵੀ ਕੀ ਹੋਇਆ। ਕਾਰਨ ਜਿਹੜੇ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ ਤੁਸੀਂ ਉਸ ਗਰੁੱਪ ਦੇ ਨਾਲ ਖੜੇ ਹੋ? ਕਿਹੜੇ ਗਰੁੱਪ ਨੇ ਲਈ ਹੈ? ਜਿਹੜੇ ਗਰੁੱਪ ਨੇ ਜ਼ਿੰਮੇਵਾਰੀ ਲਿੱਤੀ ਹੈ ਇਸ ਮਰਡਰ ਦੀ? ਮੈਂ ਆਪਣੇ ਤੌਰ 'ਤੇ ਬੋਲ ਰਿਹਾ ਵੀ ਜਿਹੜਾ ਸੱਚਾਈ, ਇਨਸਾਫ, ਸੱਚ ਆਉਣਾ ਚਾਹੀਦਾ। ਬੜਾ ਔਖਾ ਜਵਾਬ ਦੇਣਾ, ਸਫਾਈ ਸਾਹਮਣੇ ਆਉਣੀ ਚਾਹੀਦੀ ਹੈ। ਮੈਂ ਸਮਝ ਸਕਦਾ, ਬਹੁਤ ਔਖਾ। ਰਾਜ ਵਿਲੀਅਮ, ਜਿਹੜੇ ਗਰੁੱਪ ਨੇ ਜ਼ਿੰਮੇਵਾਰੀ ਲਈ ਹੈਗੀ ਆ, ਉਸ ਗਰੁੱਪ ਦੇ ਨਾਲ ਕਿਹਨੂੰ ਖੜੇ ਹੋਣਾ ਚਾਹੀਦਾ? ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਬਈ ਅਸੀਂ ਪਹਿਲਾਂ ਵੀ ਦੇਖਿਆ ਹੈਗਾ ਬਹੁਤ ਸਾਰੇ ਇਹੋ ਜਿਹੇ ਕਿੱਸੇ ਹੋਏ ਜਿਹਦੇ 'ਚ ਕੋਈ ਨਾ ਕੋਈ ਜ਼ਿੰਮੇਵਾਰੀ ਲੈਂਦਾ। ਉਹ ਜ਼ਿੰਮੇਵਾਰੀ ਜਿਹੜੀ ਲਈ ਹੈ ਉਹ ਕੋਈ ਕਾਗਜ਼ ਪੱਤਰ ਆਇਆ, ਕੋਈ ਚਿੱਠੀ ਆਈ ਫੇਸਬੁੱਕ 'ਤੇ, ਉਹਦੀ ਕੀ ਅਥੈਂਟੀਸਿਟੀ ਹੈ? ਪਹਿਲੀ ਗੱਲ ਤਾਂ ਇਸ ਨੂੰ ਵਿਚਾਰ ਕਰਨਾ ਬਣਦਾ ਵੀ ਉਹ ਆਇਆ ਹੈ ਵੀ ਕਿ ਨਹੀਂ ਹੈ। ਦੂਜੀ ਗੱਲ ਕਿ ਮੈਂ ਇੱਕ ਨਿੱਜੀ ਤੌਰ ਦੇ ਉੱਤੇ ਇਸ ਗੱਲ ਦਾ ਕੋਈ ਫੈਸਲਾ ਨਹੀਂ ਕਰ ਸਕਦਾ ਗਾ, ਇਸ ਕਰਕੇ ਮੇਰੇ ਤੋਂ ਗੁਰੇਜ਼ ਕਰੂੰਗਾ। ਮੈਂ ਪਹਿਲਾਂ ਹੀ ਕਿਹਾ ਹੈਗਾ ਕਿ ਵੀ ਇਹ ਮਾਮਲਾ ਬੜਾ ਸੰਗੀਨ ਆ, ਬਹੁਤ ਗੰਭੀਰ ਹੈਗਾ, ਇਸ ਤੋਂ ਪਹਿਲਾਂ ਵੀ ਇੰਨਾ ਕੁਛ ਹੋਇਆ, ਤਾਂ ਸਾਨੂੰ ਜਦੋਂ ਤੱਕ ਕੋਈ ਸਾਡੇ ਸਾਹਮਣੇ ਠੋਸ ਜਿਹੜੇ ਹੈ ਤੱਥ ਜਿਹੜੇ ਸਾਹਮਣੇ ਨਹੀਂ ਆਉਂਦੇ, ਸਾਨੂੰ ਇਹਦੇ 'ਤੇ ਗੁਰੇਜ਼ ਕਰਨਾ। ਪੋਲੀਟੀਕਲ ਪਾਰਟੀਜ਼ ਹੈ, ਉਹਨਾਂ ਦਾ ਕੰਮ ਹੈਗਾ, ਉਹ ਆਪਣੇ ਆਪਣੇ ਬਿਆਨ ਦੇਣਗੇ, ਉਹ ਕਿਸੇ 'ਤੇ ਇਲਜ਼ਾਮ ਲੱਗੂ, ਦੂਜੇ ਉਹਦਾ ਜਵਾਬ ਦੇਣਗੇ, ਇਹ ਚੱਲਦਾ ਰਹੂਗਾ ਔਰ ਇਹੀ ਇੱਦਾਂ ਚੱਲਦਾ ਰਿਹਾ ਹੈ। ਇਹੀ ਚੱਲਦਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਇੱਕ ਸਵਾਲ ਬੜਾ ਮਹੱਤਵਪੂਰਨ ਹੈਗਾ। ਸੁਖਜਿੰਦਰ ਸਿੰਘ ਰੰਧਾਵਾ, ਜੇਲ੍ਹ ਮੰਤਰੀ, ਜੇਲ੍ਹ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਸਮਝਦੇ ਆ, ਸੁਖਜਿੰਦਰ ਸਿੰਘ ਰੰਧਾਵਾ ਸਦਨ ਦੇ ਵਿੱਚ ਇਹ ਵਾਰ ਵਾਰ ਰੌਲਾ ਪਾਉਂਦੇ ਸੀਗੇ, ਵਾਰ ਵਾਰ ਇਹ ਮੁੱਦਾ ਉਠਾਉਂਦੇ ਸੀਗੇ ਕਿ ਮੈਂ ਬਾਦਲਾਂ ਨੂੰ ਅੰਦਰ ਕਰਨਾ ਜੋ ਮਰਜ਼ੀ ਹੋ ਜਾਵੇ। ਸੁਖਜਿੰਦਰ ਸਿੰਘ ਰੰਧਾਵਾ ਦੇ ਜੇਲ੍ਹ ਮੰਤਰੀ ਹੁੰਦਿਆਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ, ਇਸ ਦਾ ਮਤਲਬ ਹੈ ਕੀ? ਜਿਸ ਤਰ੍ਹਾਂ ਮੈਂ ਕਿਹਾ ਹੈਗਾ, ਜੇਲ੍ਹ ਪ੍ਰਸ਼ਾਸਨ ਚਾਹੇ ਮੰਤਰੀ ਹੋਏ ਚਾਹੇ ਕੋਈ ਆਫਿਸਰ ਹੋਏ, ਜੇਲ੍ਹ ਡਿਪਾਰਟਮੈਂਟ ਦੀ ਅਣਗਹਿਲੀ ਹੈਗੀ ਹੈ ਇਹਦੇ ਵਿੱਚ, ਅਤੇ ਜਿਹੜਾ ਵੀ ਰਿਸਪੋਂਸਿਬਲ ਬੰਦੇ ਹੈਗੇ ਨੇ ਮੈਂ ਉਹਦੇ ਵਿੱਚ ਮੋਰਲ ਰਿਸਪੋਂਸਿਬਿਲਟੀ ਮਿਨਿਸਟਰ ਦੀ ਵੀ ਮੰਨਾਂਗਾ। ਮਿਨਿਸਟਰ ਦਾ ਬਿਆਨ ਸੁਣ ਲਈਏ, ਸੁਖਜਿੰਦਰ ਸਿੰਘ ਰੰਧਾਵਾ ਕਹਿ ਕੀ ਰਿਹਾ PCR ਟੀਮ? ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਵੀ ਸੁਣਾ ਦਿਉ, ਇਹ ਦੋ ਬਿਆਨ ਆ ਸੁਖਜਿੰਦਰ ਸਿੰਘ ਰੰਧਾਵਾ ਦੇ, ਉਹ ਬਿਆਨ ਸਮਝਣੇ ਬਹੁਤ ਜ਼ਰੂਰੀ ਹੈ। ਕੋਈ ਪਲੈਨ
और जी एक तो ढाई बजे तक वो बाद जरा गया जे एक जो अंदर से पेस्को वाला नाल चल पाया तो जो बाहर खड़ा सी उन्हें कहा कि तुम बाहर नहीं जा सकते वापस चलो बस वो जो डेढ़ दो मिनट जरा सारा कुछ इंसीडेंट हो गया तो जी इनकुआरी चल रही है ए डी जी पी मैं नहीं कहूँगा कि उन्हें कोई बहुत वड्डा काम किया ये जी बेअदबी की जेडे मेन एक्यूज सी महेंद्रपाल बिट्टू जिदे तो सारा काम चल रहा सी कि बेअदबी कितों हुई किवें चली ये बड़ी वड्डी साजिश मैं कहूँगा कि उन्हें खत्म करना जां उहदे ते अटैक करना ये बड़ी वड्डी जिहड़े बड़े बड़े वड्डे क्वेश्चन छड्ड गया जिहड़े तुहाडी इनकुआरी च सारे साडे कोल बाहर आउणगे। एक छोटा ब्रेक लवेंगे बयान तुसीं सुण लिया जेल मंत्री दे इस बयान ते प्रतिक्रम भी लवेंगे साबका डी जी पी जेलां शशि कांत जी दा वापस आ रहे हैं। सवाल एक पुछ रहे वड्डा सवाल असीं पुछ रहे हैं बेअदबी के मुद्दे ते कतल तो बाद सियासत ते पंजाब कित्थे खड़े शशि कांत जी तो जेल मंत्री साहब का बयान सुनिया एक उन्होंने शब्द बोलिया अनप्लान्ड ਇਹਦਾ ਮਤਲਬ ਕਿ ਆਪਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਜਾਂ ਓਬਵੀਅਸਲੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਹੈਗੀ ਹੈ ਜਦੋਂ ਇੱਕ ਬੰਦਾ ਉੱਥੇ ਇਸ ਤਰ੍ਹਾਂ ਦਾ ਮੌਜੂਦ ਸੀ ਇਟ ਵਾਜ਼ ਰਾਈਟਿੰਗ ਔਨ ਦੀ ਵਾਲ ਕਿ ਉਹਦੇ ਨਾਲ ਕਿਹੜੇ ਬੰਦੇ ਉਹ ਆਲੇ ਦੁਆਲੇ ਜਾ ਸਕਦੇ ਹੈਗੇ ਨੇ ਐਕਸੈਸ ਕਿੰਨੀ ਹੋ ਸਕਦੀ ਹੈਗੀ ਹੈ ਇਹਦੇ 'ਚ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਇਟ ਇਜ਼ ਅ ਟੋਟਲ ਫੇਲਿਅਰ ਆਫ ਦਾ ਜੇਲ ਐਡਮਿਨਿਸਟ੍ਰੇਸ਼ਨ ਜਿਹਦੇ 'ਚ ਮੰਤਰੀ ਤੋਂ ਲੈ ਕਰਕੇ ਥੱਲੇ ਸੁਪਰਿੰਟੈਂਡੈਂਟ ਜਿਹੜਾ ਹੈਗਾ ਸਾਰੇ ਦੇ ਸਾਰੇ ਆਪਣੀ ਰਿਸਪੋਨਸਿਬਿਲਟੀ ਤੋਂ ਨਹੀਂ ਬਚ ਸਕਦੇ ਹੈ ਸ਼ਸ਼ੀਕਾਂਤ ਜੀ ਗੱਲ ਕੀਤੀ ਹੈ ਕਿ ਜਿਵੇਂ ਉਹਨਾਂ ਨੇ ਦਿਖਾਇਆ ਕਿ ਅਨਪਲੈਨਡ ਸੀਗਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀਗੀ ਕਿ ਇੱਕ ਪਾਸੇ ਤਾਂ ਅਸੀਂ ਉਹਦੀ ਇਨਕੁਆਇਰੀ ਬਿਠਾਈ ਹੋਈ ਹੈ ਔਰ ਉਹ ਪਹਿਲਾਂ ਹੀ ਆਪਣਾ ਫੈਸਲਾ ਦੇ ਗਿਆ ਹੈ ਕਿ ਵੀ ਇਹ ਪਲੈਨਡ ਸੀ ਇਹ ਬਿਲਕੁਲ ਬੇਲੋੜਾ ਬਿਆਨ ਹੈਗਾ ਔਰ ਸ਼ਸ਼ੀਕਾਂਤ ਮੈਂ ਅਗਰੀ ਕਰਦਾ ਕਿ ਵੀ ਇਹ ਆਪਣੇ ਜਿਹੜੀ ਜੇਲ੍ਹ ਦੀ ਵਿਵਸਥਾ ਹੈ ਉਹਦੇ 'ਚ ਜਿਹੜੀਆਂ ਬੜੀਆਂ ਗੰਭੀਰ ਉਣਤਾਈਆਂ ਉਹਨਾਂ 'ਤੇ ਉਹਨਾਂ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਸ਼ਸ਼ੀਕਾਂਤ ਜੀ ਇੱਕ ਸਵਾਲ ਮੈਂ ਹੋਰ ਜ਼ਰੂਰ ਜਾਣਾ ਚਾਹੁੰਦਾ ਸੁਖਜਿੰਦਰ ਸਿੰਘ ਰੰਧਾਵਾ ਵਾਰ ਵਾਰ ਉੱਥੇ ਬਰਗਾੜੀ ਵੀ ਜਾਂਦੇ ਰਹੇ ਮੀਟਿੰਗਾਂ ਕਰਾਉਂਦੇ ਰਹੇ ਸਦਨ ਦੇ ਵਿੱਚ ਬਿਆਨ ਦਿੰਦੇ ਰਹੇ ਹੁਣ ਉਹਨਾਂ ਦੇ ਪ੍ਰਬੰਧਨ ਦੇ ਉੱਤੇ ਹੀ ਸਵਾਲ ਉੱਠੇ ਆ ਕੀ ਜਵਾਬ ਦੇਣਗੇ ਜੇਲ੍ਹ ਮੰਤਰੀ ਸਾਹਿਬ ਇਹ ਤਾਂ ਜੇਲ੍ਹ ਮੰਤਰੀ 'ਤੇ ਡਿਪੈਂਡ ਕਰਦਾ ਕੀ ਜਵਾਬ ਦੇਣਗੇ ਪਰ ਮੋਟੀ ਜੀ ਇੱਕ ਕਾਮਨ ਸਿਟੀਜ਼ਨ ਜਿਹੜਾ ਹੈਗਾ ਉਸ 'ਤੇ ਮੱਦੇ ਨਜ਼ਰ ਮੈਂ ਕਹਾਂਗਾ ਉਹ ਇਸ ਮੋਰਲ ਰਿਸਪੋਂਸਿਬਿਲਿਟੀ ਇਸ ਰਿਸਪੋਂਸਿਬਿਲਿਟੀ ਤੋਂ ਨੱਟ ਨਹੀਂ ਸਕਦੇ ਹੈਗੇ ਨੇ ਇਹਦੇ ਤੋਂ ਆਪਣਾ ਪੱਲਾ ਨਹੀਂ ਝਾੜ ਸਕਦੇ ਹੈਗੇ ਨੇ ਹੀ ਇਜ਼ ਆਲਸੋ ਇਕੁਅਲੀ ਰਿਸਪੋਂਸਿਬਲ ਜਿੰਨਾ ਕਿ ਜੇਲ੍ਹ ਐਡਮਿਨਿਸਟ੍ਰੇਸ਼ਨ ਹੈਗਾ ਹਾਂਜੀ ਭਰਾ ਜੇਲ੍ਹ ਮੰਤਰੀ ਅਸੀਫਾ ਮੰਗਦਾ ਤੁਸੀਂ ਇਸ ਮੁੱਦੇ 'ਤੇ ਨਹੀਂ ਇੱਕ ਗੱਲ ਹੈ ਉਹਨਾਂ ਨੇ ਆਪ ਇਕਬਾਲ ਕੀਤਾ ਪੂਰਾ ਮੇਰੇ ਖਿਆਲ ਤੁਸੀਂ ਗੱਲ ਪੂਰੀ ਖਤਮ ਨਹੀਂ ਹੋਣ ਦਿੱਤੀ ਉਹਨਾਂ ਨੇ ਕਿਹਾ ਮੈਂ ਬੜੀ ਵੱਡੀ ਸਾਜਿਸ਼ ਨੂੰ ਖਤਮ ਕਰਨ ਗਾਂ ਪਤਾ ਨਹੀਂ ਉਹਨਾਂ ਨੇ ਕੀ ਸ਼ਬਦ ਵਰਤਿਆ ਜੇ ਉਹ ਇਹ ਆਪ ਮੰਨ ਰਿਹਾ ਵੀ ਬੜੀ ਵੱਡੀ ਮਤਲਬ ਸਾਜਿਸ਼ ਨੂੰ ਖਤਮ ਕਰਨ ਦੀ ਗੱਲ ਹੋਈ ਹੈ ਤੇ ਫਿਰ ਫੇਲੀਅਰ ਤਾਂ ਸਾਰਾ ਉਹਨਾਂ ਦਾ ਹੀ ਹੈ ਨਾ ਤੇ ਫਿਰ ਤੁਹਾਨੂੰ ਖੁੱਲ੍ਹੂ ਸਿੱਧਾ ਦੇਣਾ ਚਾਹੀਦਾ ਸ਼੍ਰੋਮਣੀ ਗੱਲ ਦਾ ਸੀ ਜੇ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੇ ਮੁੱਦੇ ਦੇ ਉੱਤੇ ਕੋਈ ਜਾਂਚ ਦੇ ਵਿੱਚ ਵਿਘਨ ਪਿਆ ਇਸ ਮਰਡਰ ਦੇ ਨਾਲ ਤੇ ਫਿਰ ਤਾਂ ਉਹ ਖੁਦ ਹੀ ਜ਼ਿੰਮੇਵਾਰ ਹੈ ਕੋਈ ਤੀਜਾ ਬੰਦਾ ਥੋੜ੍ਹੀ ਹੈ ਫਿਰ ਤਾਂ ਅਸਤੀਫਾ ਕੀ ਫਿਰ ਤਾਂ ਨਾਲ ਸਾਜਿਸ਼ 'ਚ ਵੀ ਸ਼ਾਮਲ ਹੋ ਸਕਦੇ ਆ ਇਹਦਾ ਮਤਲਬ ਤਾਂ ਬਹੁਤ ਵੱਡੇ ਨਿਕਲਦੇ ਆ ਮੈਂ ਤਾਂ ਬਿਆਨ ਕਹੂੰਗਾ ਦੁਆਰੇ ਦੁਆਰੇ ਘੁਮਾ ਕੇ ਸੁਣਾਓ ਤਾਂ ਲੋਕਾਂ ਨੂੰ ਅਸਲੀਅਤ ਤਾਂ ਪਤਾ ਲੱਗੇ ਕਿ ਉਹ ਖੁਦ ਹੀ ਕੀ ਇਕਬਾਲ ਕਰ ਰਹੇ ਆ ਤੁਹਾਨੂੰ ਲੱਗਦਾ ਕਿ ਜੇਲ੍ਹ ਮੰਤਰੀ ਸਾਜ਼ਿਸ਼ ਸ਼ਾਮਲ ਹੋ ਸਕਦੇ ਤੇ ਕੀ ਪਤਾ ਉਹ ਜੇ ਹੁਣ ਉਹ ਆਪ ਹੀ ਦੱਸ ਰਹੇ ਆ ਅਸੀਂ ਮੈਂ ਤਾਂ ਤੁਹਾਡੇ ਸੁਣਾਇਆ ਬਿਆਨ ਸੁਣ ਰਹੇ ਹਾਂ ਤੇ ਉਹ ਆਪ ਇਕਬਾਲ ਕਰ ਰਿਹਾ ਕਿ ਵੱਡੀ ਸਾਜ਼ਿਸ਼ ਖਤਮ ਕਰਨ ਦੀ ਅੱਗੇ ਉਹਨਾਂ ਨੇ ਕੀ ਬੋਲਿਆ ਮੈਨੂੰ ਪਤਾ ਨਹੀਂ ਤੇ ਇਹਦੇ ਤੋਂ ਕੋਈ ਨਾ ਕੋਈ ਮਤਲਬ ਤਾਂ ਨਿਕਲਦਾ ਨਾ ਉਹਨਾਂ ਦੇ ਪਿੱਛੇ ਗੁਰਨਾਮ ਸਿੱਧੂ ਤੁਹਾਨੂੰ ਕੋਈ ਸਾਜ਼ਿਸ਼ ਲੱਗਦੀ ਹੈ ਇਸ ਮਾਮਲੇ ਵਿੱਚ ਸਿਕਿਉਰਿਟੀ ਜੇਲ੍ਹ ਨਾਭਾ ਸਿਕਿਉਰਿਟੀ ਜੇਲ੍ਹ ਬਹੁਤ ਹੀ ਜਿਹਨੂੰ ਕਹਿੰਦੇ ਸੈਂਸਿਟਿਵ ਹੈ ਉੱਥੇ ਮਰਡਰ ਹੋ ਜਾਣਾ ਇਹ ਨਵੀਂ ਜੇਲ੍ਹ ਸੀਗੇ ਨਵੀਂ ਜੇਲ੍ਹ ਸੀਗੇ ਹਾਂ ਚਲੋ ਫਿਰ ਵੀ ਉੱਥੇ ਪਹਿਰੇ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਸਾਜ਼ਿਸ਼ ਕਿਹੜੀ ਲੱਗਦੀ ਹੈ ਸਾਜ਼ਿਸ਼ ਕਿਸ ਦੀ ਲੱਗਦੀ ਹੈ ਇਹ ਬਹੁਤ ਸੀਰੀਅਸ ਮੈਟਰ ਨਿਕਲਣਾ ਤੁਸੀਂ ਕੋਲੇ ਦੇਖਿਓ ਇਹਦਾ ਕਿਉਂਕਿ ਤੁਹਾਨੂੰ ਕੋਈ ਸਾਜ਼ਿਸ਼ ਲੱਗਦੀ ਹੈ ਬਿਆਨ ਦਿੱਤੇ ਹੈ ਕਿਉਂਕਿ ਤੁਸੀਂ ਬਹੁਤ ਧਰਨੇ ਲਾਏ ਆ ਮੈਂ ਤਾਂ ਤੁਹਾਨੂੰ ਸਵਾਲ ਕਰ ਰਿਹਾ ਮਨਿੰਦਰਪਾਲ ਬਿੱਟੂ ਨੇ ਪਹਿਲਾਂ ਆਪਦੇ ਬਿਆਨ ਦਿੱਤੇ ਆ ਮੋਗੇ ਤੋਂ ਆ ਕੇ ਉਹਦਾ ਕਹਿੰਦਾ ਚਿੱਠੀ ਲਿਖੀ ਉਹਨੇ ਹੱਥ ਨਾਲ ਵੀ ਮੈਂ ਬੜਾ ਪਰੇਸ਼ਾਨ ਹਾਂ ਮੈਨੂੰ ਕੋਈ ਮਾਰ ਦੂ ਜਾਂ ਮੈਂ ਮਰ ਜੂ ਆਪਣੇ ਆਪ ਉਹ ਆਪਣੇ ਆਪ ਤੇ ਬਹੁਤ ਬੇਬਸ ਸੀਗਾ ਜਿਹੜਾ ਉਹਨੇ ਪਹਿਲੇ ਮੈਜਿਸਟਰੇਟ ਦੇ ਜਾ ਕੇ ਬਿਆਨ ਦਿੱਤੇ ਆਪ ਤਾਂ ਹੀ ਉਹਨੂੰ ਇੱਥੇ ਭੇਜਿਆ ਇਹ ਸਜ਼ਾ ਤੈਨੂੰ ਮਿਲਣੀ ਸੀ ਪਰ ਹੁਣ ਕੀ ਅੱਗੇ ਹੋਰ ਕਿਹੜੇ ਦੇ ਵਿੱਚ ਰੰਗੇ ਹੁੰਦੇ ਆ ਇਹ ਜਦੋਂ ਇਨਕੁਆਇਰੀ ਹੋਏਗੀ ਤਾਂ ਸਾਰਾ ਪਤਾ ਲੱਗੇਗਾ ਹਾਈ ਕੋਰਟ ਤੁਸੀਂ ਬਿਨਾਂ ਸੋਚੇ ਸਮਝੇ ਹੀ ਇਹ ਬਿਆਨ ਦਿੱਤਾ ਕਿ ਅਸੀਂ ਉਹਨਾਂ ਦੀ ਵਕਾਲਤ ਕਰਾਂਗੇ ਕੇਸ ਲੜਾਂਗੇ ਯਾਰ ਵਕਾਲਤ ਲੜਨੀ ਗੱਲ ਅਲੱਗ ਹੈ ਜੇ ਕੋਈ ਗਰੀਬ ਜੇ ਕੋਈ ਪੰਥਕ ਗੁਰੂ ਗ੍ਰੰਥ ਸਾਹਿਬ ਦਾ ਬਦਲਾ ਲੈਂਦਾ ਤਾਂ ਅਸੀਂ ਮਦਦ ਨਹੀਂ ਕਰਾਂਗੇ ਅਸੀਂ ਤੁਹਾਨੂੰ ਇਹ ਗੈਰ ਕਾਨੂੰਨੀ ਨਹੀਂ ਲੱਗਿਆ ਗੈਰ ਕਾਨੂੰਨੀ ਕੀ ਹੈ ਜੇ ਜਿਹਨੇ ਕਤਲ ਕੀਤਾ ਹੋਇਆ ਨਹੀਂ ਗੁਰੂ ਸਾਹਿਬ ਦੀ ਇੰਨੀ ਸਾਰੀ ਸਿੱਖ ਕੌਮ ਦੀ ਇੰਨੀ ਮਿੱਟੀ ਰੋਲੀ ਹੈ ਉਹਦਾ ਕੋਈ ਦਰਦ ਨਹੀਂ ਰਜ ਵਿਲੀਅਮ ਤੁਸੀਂ ਇੱਕ ਗੱਲ ਨਾਲ ਸਹਿਮਤੀ ਪ੍ਰਗਟਾਈ ਸੀ ਵੀ ਸਾਨੂੰ ਉਦੋਂ ਤੱਕ ਇੰਤਜ਼ਾਰ ਕਰਨਾ ਚਾਹੀਦਾ ਹੈ ਬਿਲਕੁਲ ਜਿਹੜੇ ਇਸ ਨੂੰ ਸਜ਼ਾ ਕਰਾ ਦੇ ਰਹੇ ਹੈਗੇ ਜਿਹੜੇ ਜਥੇਬੰਦੀਆਂ ਸਜ਼ਾ ਕਰਾ ਦੇ ਰਹੇ ਹੈਗੇ ਉਹਨਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਬਾਰ ਬਾਰ ਇਸ ਗੱਲ ਨੂੰ ਦੁਹਰਾਊਂਗਾ
ਕਿ ਸਾਨੂੰ ਉਸ ਪੜਤਾਲੀਆ ਰਿਪੋਰਟ ਦੀ ਰਾਜੂ ਵਿਲੀਅਮ ਇਹਨਾਂ ਟਿੱਪਣੀ ਕੀਤੀ ਜਾ ਸਕਦੀ ਇਹ ਗੈਰ ਕਾਨੂੰਨੀ ਹੈ ਜਾਂ ਨਹੀਂ, ਕਿਸੇ ਦਾ ਮਰਡਰ ਕਰ ਦੇਣਾ ਗੈਰ ਕਾਨੂੰਨੀ ਹੈ ਜਾਂ ਨਹੀਂ, ਇਹ ਵੀ ਉਹੀ ਗੱਲ ਇਹਨਾਂ ਤੇ ਕਿਉਂ ਨਹੀਂ ਟਿੱਪਣੀ ਕੀਤੀ ਜਾ ਰਹੀ ਇਹਦੇ ਤੇ ਮੈਂ ਇਹ ਕਹਿਣਾ ਜੋ ਇਹਨਾਂ ਨੇ ਕਿਹਾ ਕਾਦਲ ਦੀ ਕੀ ਕਰੋਗੇ ਤੁਸੀਂ ਜਿਹੜਾ ਹੈ ਕਾਦਲ ਪਹਿਲਾਂ ਉਹਦੀ ਕੀ ਕਰੋਗੇ, ਇਹਨਾਂ ਨੇ ਜੋ ਕਿਹਾ ਹੈ ਉਹਦਾ ਤਾਂ ਇਹੀ ਹੈ, ਇਹਨਾਂ ਨੂੰ ਵੀ ਇਹ ਗੱਲ ਕਹਿਣੀ ਨਹੀਂ ਚਾਹੀਦੀ ਗੀ ਕਿਉਂਕਿ ਇਹ ਪਹਿਲਾਂ ਹੀ ਇਹ ਨਿਸ਼ਕਰਸ਼ ਨਤੀਜੇ ਤੇ ਪਹੁੰਚ ਆ ਰਹੇ, ਇਹਨਾਂ ਨੇ ਫੈਸਲਾ ਲਿਆ ਵੀ ਇਸ ਕਰਕੇ ਕੰਮ ਹੋਇਆ ਹੈਗਾ, ਜਦਕਿ ਸਾਡੇ ਕੋਲ ਹਲੇ ਤੀਕਰ ਕੋਈ ਇਹੋ ਜਿਹੀ ਗੱਲ ਉਹਨਾਂ ਦਾ ਕੋਈ ਅਕਬਾਲੀਆ ਬਿਆਨ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਏਗੀ ਜਿਹਦੇ ਤੋਂ ਲੱਗੇ ਤੇ ਮਨਿੰਦਰ ਦੇ ਖਿਲਾਫ ਖੜੇ ਹੋਣਾ ਚਾਹੀਦਾ ਜਾਂ ਨਹੀਂ। ਦੇਖੋ ਜਿਵੇਂ ਇਹ ਇੱਕ ਕ੍ਰਾਈਮ ਹੈ ਜੋ ਹੋਇਆ, ਇਹ ਕ੍ਰਾਈਮ ਹੈ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ, ਠੀਕ ਹੈ ਜੀ, ਜੇਲ੍ਹ ਦੇ ਅੰਦਰ ਮਰਡਰ ਹੋ ਜਾਣਾ ਜਾਂ ਹੋਰ ਵੀ ਜੋ ਕੁਛ ਹੈ, ਇਹਦੇ ਲਈ ਜੋ ਕਾਨੂੰਨੀ ਕਾਰਵਾਈ ਹੈ ਸ਼ਸ਼ੀ ਕਾਂਤ ਜੀ ਬਿਹਤਰ ਦੱਸ ਸਕਦੇ ਨੇ ਔਰ ਉਹ ਹੋਣੀ ਚਾਹੀਦੀ ਹੈ ਤਾਂ ਹੋਊਗੀ ਵੀ। ਸ਼ਸ਼ੀ ਕਾਂਤ ਜੀ ਕੀ ਕਾਰਵਾਈ ਹੋਣੀ ਚਾਹੀਦੀ ਹੈ ਕਿਹਨਾਂ ਦੇ ਖਿਲਾਫ, ਜਿਨ੍ਹਾਂ ਨੇ ਮਰਡਰ ਕੀਤਾ, ਜਿਨ੍ਹਾਂ ਦੇ ਇਲਜ਼ਾਮ ਹੈ, ਜਿਨ੍ਹਾਂ ਦੇ ਇਲਜ਼ਾਮ ਹੈਗਾ ਜਿਹਨੇ ਮਰਡਰ ਕੀਤਾ ਹੈਗਾ, ਲਾਅ ਜਿਹੜਾ ਹੈਗਾ ਇਟ ਹੈਜ਼ ਟੂ ਟੇਕ ਇਟਸ ਓਨ ਕੋਰਸ, ਲਾਅ ਤੋਂ ਕੋਈ ਬਚ ਨਹੀਂ ਸਕਦਾ ਹੈ ਚਾਹੇ ਵੱਡਾ ਹੋਏ ਚਾਹੇ ਨਿੱਕਾ ਹੋਏ। ਹਾਂ ਦੂਜੀ ਗੱਲ ਜਿਹੜੀ ਕਹਿੰਦੇ ਹੈਗੇ ਨੇ ਕਿ ਜੇ ਗੁਰੂ ਸਾਹਿਬ ਦੀ ਹੈਗੀ ਹੈ, ਠੀਕ ਹੈ ਜਿਹੜਾ ਲਿਖਿਆ ਹੈਗਾ ਗੁਰੂ ਸਾਹਿਬਾਨ ਨੇ ਉਹ ਗੱਲ ਠੀਕ ਹੈਗਾ ਜਿਹੜਾ ਕਿਸਮਤ 'ਚ ਹੈਗਾ, ਪਰ ਅਗੇਨ ਨੋਬਡੀ ਕੈਨ ਡਿਨਾਈਡ ਇਟਸ ਅ ਮਰਡਰ, ਔਰ ਜੇਲ੍ਹ ਦੇ ਵਿੱਚ ਜੇਲ੍ਹ ਦੀ ਅਥਾਰਟੀਜ਼ ਜਿਹੜੀ ਹੈਗੀ ਅਗੇਂਸਟ ਉਹਨਾਂ ਦੀ ਨੱਕ ਦੇ ਥੱਲੇ ਮਰਡਰ ਹੋਇਆ ਹੈਗਾ, ਤਾਂ ਇਹਨੂੰ ਜਿਹੜਾ ਹੈਗਾ ਇੱਕ ਲੋਜੀਕਲ ਤਰੀਕੇ ਨਾਲ ਜਿਹੜਾ ਕਹਿ ਰਹੇ 27 ਤਰੀਕ ਤੱਕ ਦੱਸਣਗੇ ਸਰਕਾਰ, ਦੱਸ ਕੇ ਇਹਨੂੰ ਇਟ ਹੈਜ਼ ਟੂ ਬੀ ਟੇਕਨ ਟੂ ਇਟਸ ਲੋਜੀਕਲ ਕਨਕਲੂਜਨ ਸਟ੍ਰਿਕਟਲੀ ਐਜ਼ ਪਰ ਲਾਅ। ਤੁਹਾਨੂੰ ਇਹ ਲੱਗਦਾ ਕਿ ਡੇਰਾ ਪ੍ਰੇਮੀਆਂ ਨੂੰ ਪੰਜਾਬ ਵਿੱਚ ਕੋਈ ਭੜਕਾਉਣਾ ਚਾਹੁੰਦਾ? ਸ਼ਸ਼ੀ ਕਾਂਤ ਜੀ ਦੇਖੋ ਇਸ ਮੁੱਦੇ 'ਤੇ ਜਿਸ ਤਰ੍ਹਾਂ ਮੈਂ ਪਹਿਲੇ ਬੇਨਤੀ ਕਰ ਚੁੱਕਿਆ ਹੈਗਾ, ਲਗਾਤਾਰ ਪੋਲੀਟਿਕਸ ਹੋਈ ਹੈਗੀ ਹੈ, ਚਾਹੇ ਕੋਈ ਤੜਾ ਹੋਏ ਚਾਹੇ ਕੋਈ ਡੇਰਾ ਹੋਏ ਚਾਹੇ ਕੋਈ ਪੋਲੀਟੀਕਲ ਪਾਰਟੀ ਹੋ, ਉਹ ਇਸ ਮੁੱਦੇ ਤੋਂ ਪਿੱਛੇ ਨਹੀਂ ਹਟੀ ਇਹਦੇ 'ਤੇ ਆਪਣੇ ਪੋਲੀਟਿਕਸ ਕਰਨ ਦੇ ਤੋਂ। ਇੱਥੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਜਿਹੜਾ ਤੁਸੀਂ ਕਿਹਾ ਹੈ ਕਿ ਵੀ ਇਹਦੇ ਨਾਲ ਜਿਹੜਾ ਡੇਰਾ ਪ੍ਰੇਮੀਆਂ ਨੂੰ ਕੋਈ ਭੜਕਾਉਣ ਦੀ ਗੱਲ ਹੈ, ਕੋਈ ਸਾਜਿਸ਼ ਹੈ, ਇਹ ਤਾਂ ਨਹੀਂ ਮੈਂ ਕਹਿੰਦਾ ਕਿ ਸਾਜਿਸ਼ ਹੈ ਵਾਕਿਆ ਕਿ ਨਹੀਂ ਹੈਗੀ, ਮੈਨੂੰ ਨਹੀਂ ਪਤਾ, ਲੇਕਿਨ ਇਸ ਇੰਸੀਡੈਂਟ ਨੇ ਇੱਕ ਮੌਕਾ ਜ਼ਰੂਰ ਪ੍ਰਦਾਨ ਕਰ ਦਿੱਤਾ ਹੈ ਡੇਰਾ ਸੱਚਾ ਸੌਦਾ ਔਰ ਜਿੰਨੇ ਉਹਨਾਂ ਦੇ ਫੋਲੋਅਰ ਹੈ ਕਿ ਉਹ ਇੱਕ ਵਾਰੀ ਫਿਰ, ਕਿਉਂਕਿ ਦੇਖੋ ਜਦੋਂ ਦਾ ਉਹਨਾਂ ਦੇ ਗੁਰੂ ਜਿਹੜੇ ਹੈਗੇ ਆ ਉਹਨਾਂ ਨੂੰ ਸਜ਼ਾ ਹੋਈ ਹੈ, ਉਹ ਜੇਲ੍ਹ ਦੇ ਵਿੱਚ ਨੇ, ਤਾਂ ਉਹਨਾਂ ਦਾ ਜਿਹੜਾ ਸਟਾਕ ਜਿਹੜਾ ਥੱਲੇ ਆਇਆ ਹੈ, ਲੇਕਿਨ ਫਿਰ ਵੀ ਉਸ ਦੇ ਬਾਵਜੂਦ ਲੱਖਾਂ ਲੋਕ ਜਿਹੜੇ ਹੈਗੇ ਆ ਉਹ ਉਹਨਾਂ ਦੇ ਨਾਲ ਹਲੇ ਵੀ ਉਹਨਾਂ ਤੇ ਵਿਸ਼ਵਾਸ ਕਰਦੇ ਹੈਗੇ। ਤਾਂ ਨਹੀਂ ਲੱਗਦਾ ਕਿ ਤੁਸੀਂ ਦੇਖੋ ਪਿਛਲੇ ਦਿਨਾਂ 'ਚ ਮੈਂ ਦੱਸ ਰਿਹਾ ਪੰਜਾਬ ਦੇ ਹੋਰ ਇਸ਼ੂਜ਼ ਹੈਗੇ ਜਿਹੜੇ ਪੰਜਾਬ ਦੇ ਹੋਰ ਮੁੱਦੇ ਹੈ ਕਿ ਆ ਉਹਨਾਂ ਤੋਂ ਧਿਆਨ ਭਟਕਾਉਣ ਦੀ ਸਾਜ਼ਿਸ਼ ਤਾਂ ਨਹੀਂ ਮੈਂ ਸਾਜ਼ਿਸ਼ ਜਦੋਂ ਬੇਅਦਬੀ ਹੋਈ ਸੀ ਰਾਜੂ ਵਿਲੀਅਮ ਜਦੋਂ ਬੇਅਦਬੀ ਹੋਈ ਸੀ ਉਦੋਂ ਇਲਜ਼ਾਮ ਵਾਰ-ਵਾਰ ਲੱਗੇ ਸੀਗੇ ਪੰਜਾਬ ਦੇ ਹੋਰਨਾਂ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ। ਮੈਂ ਕਹਿ ਰਿਹਾ ਦੇਖੋ ਜੀ ਜਿੱਥੋਂ ਤੀਕਰ ਹੈ ਵੀ ਸਮੇਂ ਦੀਆਂ ਸਰਕਾਰਾਂ, ਇਹ ਨਹੀਂ ਇਸ ਤੋਂ ਪਹਿਲਾਂ ਵੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕੋਈ ਇਹੋ ਜਿਹਾ ਮਸਲਾ ਪੈਦਾ ਹੁੰਦਾ ਇਹ ਜਿਹੜੀ ਹੈ ਪਾਲਿਸੀ ਆਫ ਡਾਈਵਰਜਨ ਜਿਹੜੀ ਹੈ ਹਰ ਇੱਕ ਸਰਕਾਰ ਕਰਦੀ ਹੈਗੀ ਹੈ। ਤੁਹਾਨੂੰ ਇੰਝ ਵੀ ਲੱਗਦਾ? ਮੈਂ ਇਸ ਗੱਲ ਦੇ ਉੱਤੇ ਮੈਂ ਇੱਕ ਜ਼ਿੰਮੇਵਾਰ ਪੱਤਰਕਾਰ ਦੇ ਤੌਰ ਦੇ ਉੱਤੇ ਮੈਂ ਬਿਆਨ ਨਹੀਂ ਦੇਊਂਗਾ, ਮੈਂ ਸਿਰਫ ਜੋ ਮੇਰੇ ਕੋਲ ਤੱਥ ਹੈ ਹੁਣ ਜਿਹੜਾ ਪਬਲਿਕ ਡੋਮੇਨ 'ਚ ਆਏ ਮੈਂ ਉਹਦੇ ਆਧਾਰ ਦੇ ਉੱਤੇ ਗੱਲ ਕਰਦਾ। ਬਾਕੀ ਦੂਜੀ ਗੱਲ ਹੈ ਕਿ ਜਿਵੇਂ ਹੁਣ ਇਹਨਾਂ ਨੇ ਕਿਹਾ, ਬਰਾੜ ਸਾਹਿਬ ਨੇ ਕਿਹਾ ਜਾਂ ਉਹਨਾਂ ਨੇ ਆਪਣੇ ਯੂਨਾਈਟਡ ਅਕਾਲੀ ਦਲ ਇਹਨਾਂ ਦੇ ਬੁਲਾਰੇ ਇਹਨਾਂ ਨੇ ਕਿਹਾ ਹੈਗਾ, ਜੋ ਇਹਨਾਂ ਨੇ ਕਿਹਾ ਹੈਗਾ ਇਹ ਇਹਨਾਂ ਦੀ ਆਪਣੀ ਇੱਕ ਸੋਚ ਹੈਗੀ ਹੈ। ਹੁਣ ਤੁਸੀਂ ਦੇਖੋ ਇਹਨਾਂ ਨੇ ਬਰਾੜ ਸਾਹਿਬ ਨੇ ਤੁਸੀਂ ਦਿਖਾਇਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ, ਤਾਂ ਇਹਨਾਂ ਨੇ ਕਿਹਾ ਕਿ ਨਹੀਂ ਜੀ ਜੋ ਸਾਡੇ ਪ੍ਰਧਾਨ ਹੈ ਉਹਨਾਂ ਨੇ ਕਹਿ ਦਿੱਤਾ, ਬਿਲਕੁਲ ਠੀਕ ਹੈਗੀ ਇਹਨਾਂ 'ਤੇ ਆਪਣਾ ਜ਼ਾਬਤਾ ਹੈਗਾ, ਲੇਕਿਨ ਮੈਂ ਬਤੌਰ ਪੱਤਰਕਾਰ ਮੈਂ ਇਸ ਗੱਲ ਦੇ ਵਿੱਚ ਨਹੀਂ ਪਾਊਂਗਾ, ਮੈਂ ਇਹਨਾਂ ਦੀ ਗੱਲ ਦਾ ਜਿਹੜਾ ਹੈਗਾ ਉਹ ਕੋਈ ਟਿੱਪਣੀ ਨਹੀਂ ਕਰੂੰਗਾ। ਜੇ ਗੱਲ ਕਰਨੀ ਹੈ ਤਾਂ ਫਿਰ ਗੱਲ ਬਹੁਤ ਦੂਰ ਤੱਕ ਜਾਊਗੀ, ਮੇਰਾ ਖਿਆਲ ਉਹ ਸਿਰਫ ਐਵੇਂ ਬੇਲੋੜੀਆਂ ਆਪਾਂ ਆਪਸ ਦੇ ਵਿੱਚ ਬਹਿਸ ਕਰਾਂਗੇ, ਨਤੀਜੇ ਕਿਸੇ 'ਤੇ ਨਹੀਂ ਪਹੁੰਚਾਂਗੇ। ਠੀਕ ਹੈ ਚੰਦੀ ਬਰਾੜ, ਜਿਹੜਾ ਪੰਜਾਬ ਦੇ ਵਿੱਚ ਸਿਕਿਉਰਿਟੀ ਅਲਰਟ ਕੀਤਾ ਗਿਆ ਹੈਗਾ, ਪੰਜਾਬ ਦੇ ਵਿੱਚ ਮੁਸਤੈਦੀ ਵਿਖਾਈ ਗਈ ਹੈਗੀ ਆ, ਇਸ ਗੱਲ ਨਾਲ ਤੁਸੀਂ ਸਰਕਾਰ ਦੇ ਨਾਲ? ਦੇਖੋ ਚਲੋ ਪੰਜਾਬ ਸ਼ਾਂਤ ਰਹਿਣਾ ਚਾਹੀਦਾ ਹੈ ਤਾਂ ਹਰੇਕ ਪੰਜਾਬ ਵਾਸੀ ਚਾਹੂਗਾ, ਔਰ ਮੇਰਾ ਖਿਆਲ ਹੈ ਕਿਸੇ ਵੀ ਪਾਰਟੀ ਜਾਂ ਕਿਸੇ ਵੀ ਖਿੱਤੇ ਜਾਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ ਬੰਦਾ, ਸਾਨੂੰ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਡਾ ਪੰਜਾਬ ਜਿਹੜਾ ਉਹ ਸ਼ਾਂਤ ਰਹਿਣਾ ਚਾਹੀਦਾ। ਜੇ ਦੇਰ ਨਾਲ ਚੁੱਕਿਆ ਕਦਮ ਹੀ ਸਹੀ ਤਾਂ ਚਲੋ, ਜੇ ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਕੁਛ ਹੋਈ ਜਾਂਦਾ, ਇਹ ਅਲਰਟ ਕਿੰਨੀ ਘੰਟਿਆਂ ਲਈ ਸੀ ਕਿੰਨੇ ਟਾਈਮ ਰਹੂਗਾ ਇਹ ਤਾਂ ਵਕਤ ਦੱਸੂਗਾ, ਪਰ ਜੇ ਪੰਜਾਬ ਦੀ ਸ਼ਾਂਤੀ ਦੇ ਹੱਕ 'ਚ ਕੋਈ ਸਰਕਾਰ ਕਦਮ ਚੁੱਕਦੀ ਹੈ ਤਾਂ ਉਹ ਤਾਂ ਚਲੋ ਚੰਗੀ ਗੱਲ ਹੀ ਹੈ। ਜਿਹੜੀ ਉਹਨਾਂ ਡਿਮਾਂਡ ਕੀਤੀ ਹੈਗੀ ਡੇਰਾ ਕਮੇਟੀ ਨੇ ਵੀ ਸਾਡੇ ਜਿਹੜੇ ਡੇਰਾ ਪ੍ਰੇਮੀਆਂ 'ਤੇ ਕੇਸ ਦਰਜ ਕੀਤੇ ਗਏ ਉਹਨਾਂ ਨੂੰ ਵਾਪਸ ਲਿਆ ਜਾਵੇ, ਤੁਸੀਂ ਉਸ ਡਿਮਾਂਡ ਦੇ ਨਾਲ ਖੜਦੇ ਹੋ? ਇਹ ਬਿਹਤਰ ਹੈ ਇਹ ਸਰਕਾਰ ਜਵਾਬ ਦੇਵੇ, ਸਾਡਾ ਇਹਦੇ 'ਚ ਕੀ ਲੈਣਾ ਦੇਣਾ ਹੈ? ਸ਼੍ਰੋਮਣੀ ਅਕਾਲੀ ਦਲ ਦਾ ਕੋਈ ਟਿੱਪਣੀ ਕਰ ਸਕਦਾ? ਮੈਂ ਨਾ ਡਿਮਾਂਡਾਂ ਪੜ੍ਹੀਆਂ ਨਾ ਮੈਂ ਸੁਣੀਆਂ, ਨਾ ਅਸੀਂ ਉਹਨਾਂ ਦੇ ਕੋਈ
ਉਸ ਦੇ ਨਾਲ ਯੂਨਾਈਟਡ ਅਕਾਲੀ ਦਲ ਕੀ ਇਤਫਾਕ ਰੱਖਦਾ ਜਾਂ ਨਹੀਂ? ਕਾਹਦੀਆਂ ਡਿਮਾਂਡਾਂ? ਜੇ ਉਹ ਖੁਦ ਹੀ ਕਾਤਲ ਆ ਤਾਂ ਫਿਰ ਡਿਮਾਂਡ ਕਾਹਦੀ ਉਹਨਾਂ ਦੀ? ਡਿਮਾਂਡ ਨਹੀਂ ਮਿਲਣੀ ਚਾਹੀਦੀ। ਵੇਖੋ, ਮਰਨ ਨੂੰ ਤਾਂ ਆਪਣੇ ਆਪ ਤਿਆਰ ਆ ਉਹ, ਹੁਣ ਚਿੱਠੀ 'ਤੇ ਲਿਖਿਆ ਵੀ ਮੈਂ ਨਹੀਂ ਆਪਣੇ ਆਪ ਮਰ ਜੂੰਗਾ, ਨਹੀਂ ਮੈਨੂੰ ਮਾਰ ਦੂਗਾ। ਜਦੋਂ ਟਾਈਮ ਆ ਗਿਆ ਉਹਦਾ, ਚਲੋ ਕੁਛ ਕੁਛ ਵੀ ਹੋ ਗਿਆ ਏ ਬੀ ਸੀ, ਪਰ ਫਿਰ ਵੀ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਮੈਂ ਕਹਿੰਦਾ ਬੜੀ ਵੱਡੀ ਇਹਦੇ 'ਚ ਨਿਕਲਣੀ ਹੈ ਸਾਜ਼ਿਸ਼। ਹਾਂ, ਇਹਦੇ ਬਾਰੇ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇੱਕ ਅਫੀਸ਼ੀਅਲ ਨੋਟ ਆ ਗਿਆ ਕਿ ਜੀ ਉਹ ਜਿਹੜੇ ਕੇਸ ਹੈ ਜਿਹੜੇ ਹੈਗੇ ਉਹਨਾਂ ਦੇ ਵਿਦਡਰਾਅਲ ਬਾਰੇ ਨੂੰ ਕਹਿ ਰਹੇ ਕਿ ਲਾਅ ਜਿਹੜਾ ਕਾਨੂੰਨ ਆਪਣਾ ਬਿਲਕੁਲ ਔਰ ਉਹਨਾਂ ਦੇ ਵਾਪਸ ਲੈਣ ਦਾ ਕੋਈ, ਇਹ ਤਾਂ ਸਾਫ਼ ਜ਼ਾਹਰ ਹੁੰਦਾ ਕਿ ਉਹ ਵਾਪਸ ਲੈਣ ਵਾਲਾ ਨਹੀਂ। ਚਲੋ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਵਾਪਸ ਆ ਕੇ ਇਹ ਸਵਾਲ ਜ਼ਰੂਰ ਹੋਵੇਗਾ, ਡੇਰਾ ਮੁਖੀ ਬਲਾਤਕਾਰੀ ਰਾਮ ਰਹੀਮ ਸਿੰਘ, ਉਸ ਦੀ ਪੈਰੋਲ ਨਾਲ ਕਿਤੇ ਮਾਮਲਾ ਜੁੜਦਾ ਹੋਇਆ ਨਜ਼ਰ ਤਾਂ ਨਹੀਂ ਆ ਰਿਹਾ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ। ਸਵਾਲ ਇੱਕੋ ਪੁੱਛ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਬੇਅਦਬੀ ਦੇ ਮੁੱਦੇ 'ਤੇ ਕਤਲ ਤੋਂ ਬਾਅਦ ਸਿਆਸਤ 'ਤੇ ਪੰਜਾਬ ਕਿੱਥੇ ਖੜ੍ਹੇ? ਇਹ ਸਵਾਲ ਅਸੀਂ ਇਸ ਡਿਬੇਟ ਦੇ ਵਿੱਚ ਰੱਖਿਆ, ਪਰ ਇਸ ਸਵਾਲ ਤੋਂ ਅੱਗੇ ਹਰਿਆਣਾ ਦਾ ਸਵਾਲ ਵੀ ਪੁੱਛਣਾ ਪੈਂਦਾ ਹੈਗਾ। ਸ਼ਸ਼ੀ ਕਾਂਤ ਜੀ, ਇੱਕ ਸਵਾਲ ਤੁਹਾਨੂੰ ਮੈਂ ਜ਼ਰੂਰ ਪੁੱਛਣਾ ਚਾਹੂੰਗਾ। ਰਾਮ ਰਹੀਮ ਨੇ ਪੈਰੋਲ ਦੀ ਅਰਜ਼ੀ ਦਿੱਤੀ ਹੈਗੀ ਹੈ, ਉਸ ਅਰਜ਼ੀ 'ਤੇ ਵਿਚਾਰ ਹੋ ਰਿਹਾ, ਉਸ ਤੋਂ ਬਾਅਦ ਜੇਲ੍ਹ ਮੰਤਰੀ ਹਰਿਆਣਾ ਦਾ ਬਿਆਨ ਹੁੰਦਾ ਕਿ ਉਹਨਾਂ ਦਾ ਆਚਰਣ ਚੰਗਾ ਹੈਗਾ, ਇਹ ਰਿਪੋਰਟ ਹੈ ਜਿਹੜੀ ਐੱਸ ਪੀ ਜੇਲ੍ਹ ਨੇ ਦਿੱਤੀ ਹੈ, ਬਾਕੀ ਫਾਈਨਲ ਕਿਸੇ ਕੈਦੀ ਨੂੰ ਪੈਰੋਲ ਦੇਣੀ ਜਾਂ ਨਹੀਂ ਇਸਦਾ ਫੈਸਲਾ ਕਮਿਸ਼ਨਰ ਨੇ ਕਰਨਾ ਹੈਗਾ। ਕੀ ਰਾਮ ਰਹੀਮ ਦੇ ਪੈਰੋਲ ਨਾਲ ਇਹ ਮਾਮਲਾ ਜੁੜਦਾ? ਦੂਜਾ ਇਹ ਹੈ ਕਿ ਇਹਨਾਂ ਦੇ ਹੋਰ ਮੰਤਰੀ ਅਨਿਲ ਵਿੱਚ ਉਹਨਾਂ ਦਾ ਬਿਆਨ ਵੀ ਆ ਗਿਆ ਹੈਗਾ ਕਿ ਕੈਦੀ ਦਾ ਹੱਕ ਬਣਦਾ ਪੈਰੋਲ ਲੈਣ ਦਾ, ਇਸਦਾ ਜਵਾਬ ਕੀ ਦਊਂਗੇ? ਦੇਖੋ, ਇਹਦੇ 'ਚ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਪੈਰੋਲ ਜਿਹੜੀ ਹੈਗੀ ਹੈ ਠੀਕ ਹੈ, ਕੈਦੀ ਦਾ ਹੱਕ ਬਣਦਾ ਹੈਗਾ, ਪਰ ਨਾਲ ਸਵਾਲ ਇਹ ਵੀ ਉੱਠਦਾ ਹੈਗਾ ਕਿ ਪੈਰੋਲ ਦੇ ਨਾਲ ਪ੍ਰੋਵੀਜ਼ਨਸ ਹੈਗੇ ਨੇ ਕਿ ਇਹਦਾ ਲਾਅ ਐਂਡ ਆਰਡਰ 'ਤੇ ਜਾਂ ਬਾਕੀ ਦੂਜੇ ਮਸਲੇ ਹੈਗੇ ਨੇ ਉਹਨਾਂ 'ਤੇ ਅਸਰ ਪਏਗਾ ਕਿ ਨਹੀਂ ਪਏਗਾ। ਪੈਰੋਲ ਦੀ ਗੱਲ ਜਿਹੜੀ ਹੈਗੀ ਹੈ ਹਰਿਆਣਾ ਦੇ ਇਲੈਕਸ਼ਨ ਦੇ ਨਾਲ ਵੀ ਜੁੜੀ ਹੈਗੀ ਹੈ, ਪੈਰੋਲ ਇਹਨੂੰ ਜ਼ਰੂਰ ਮਿਲੇਗੀ ਕਿਉਂਕਿ ਹਰਿਆਣਾ 'ਚ ਇਲੈਕਸ਼ਨ ਆ ਰਹੇ ਹੈਗੇ ਨੇ। ਇਸਦਾ ਪਹਿਲੇ ਵੀ ਕਹਿ ਚੁੱਕਿਆ ਹੈਗਾ ਪ੍ਰੇਮੀਆਂ ਦਾ ਵੋਟ ਬੈਂਕ ਜਿਹੜਾ ਹੈਗਾ ਬੜਾ ਤਕੜਾ ਹੈਗਾ, ਤਾਂ ਉਹਨੂੰ ਕੋਈ ਨਜ਼ਰਅੰਦਾਜ਼ ਨਹੀਂ ਕਰ ਸਕਦਾ, ਪਰ ਉਹਨੂੰ ਪੈਰੋਲ ਜਿਹੜਾ ਹਾਲਾਤ ਹੋਏ ਰਹੇ ਨੇ ਪੰਜਾਬ ਦੇ, ਉਸ ਪੈਰੋਲ ਦੇ ਨਾਲ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਉਹਦੇ ਉੱਤੇ ਇੱਕ ਬਹੁਤ ਹੀ ਐਡਵਰਸ ਇਫੈਕਟ ਤਾਂ ਜ਼ਰੂਰ ਹੀ ਪਏਗਾ, ਜਿਹਦੇ ਸਰਕਾਰ ਨੂੰ ਉਹਦੀ ਸਮੀਖਿਆ ਕਰਕੇ ਉਹਨੂੰ ਵੇਖ ਕਰਕੇ ਦੇ ਵਿਲ ਹੈਵ ਟੂ ਟੇਕ ਅ ਡਿਸੀਜਨ। ਇਹਨਾਂ ਦੋਨਾਂ ਚੀਜ਼ਾਂ ਦੀ ਕੜੀਆਂ ਆਪਸ ਵਿੱਚ ਜੁੜਦੀਆਂ, ਕੜੀਆਂ ਜੁੜਦੀਆਂ ਨੇ ਕੜੀਆਂ, ਇਹ ਤਾਂ ਕਾਫੀ ਅਜੇ ਪ੍ਰੀਮੈਚੁਅਰ ਹੋਏਗਾ ਇਹ ਕਹਿਣਾ। ਜਿਸ ਤਰ੍ਹਾਂ ਵਿਲੀਅਮ ਸਾਹਿਬ ਵੀ ਕਹਿ ਚੁੱਕੇ ਹੈਗੇ ਨੇ, ਜਦੋਂ ਤੱਕ ਪ੍ਰੋਪਰ ਕੋਈ ਰਿਪੋਰਟ ਨਹੀਂ ਆਉਂਦੀ ਅਥੋਰੀਟੇਟਿਵ, ਉਹ ਨਹੀਂ ਹੈਗਾ, ਪਰ ਐਜ਼ ਐਨ ਐਕਸ ਇੰਟੈਲੀਜੈਂਸ ਆਫੀਸਰ ਮੈਂ ਕਹਾਂਗਾ ਹਾਂ, ਇਹ ਜੋ ਵੀ ਗੱਲਾਂ ਹੈਗੀਆਂ ਨੇ ਪੈਰੋਲ ਅਤੇ ਪੰਜਾਬ ਦੀ ਲਾਅ ਐਂਡ ਆਰਡਰ ਸਿਚੁਏਸ਼ਨ, ਇਹ ਸਿੱਧੀ ਇਹਨਾਂ ਦੀ ਕੜੀਆਂ ਜੁੜਦੀਆਂ ਹੈਗੀਆਂ ਨੇ, ਉਹਦਾ ਇਫੈਕਟ ਪੰਜਾਬ ਦੇ ਉੱਤੇ ਜ਼ਰੂਰ ਪਊਗਾ। ਚੰਜੀ ਬਰਾੜ, ਸ਼੍ਰੋਮਣੀ ਅਕਾਲੀ ਦਲ ਕੀ ਰਾਮ ਰਹੀਮ ਨੂੰ ਮਿਲਦੀ ਪੈਰੋਲ ਦਾ ਸਿਆਸੀ ਤੌਰ 'ਤੇ ਵਿਰੋਧ ਕਰ ਸਕਦਾ ਜਾਂ ਨਹੀਂ? ਦੇਖੋ, ਇਹ ਪਹਿਲੀ ਗੱਲ ਤਾਂ ਇਹ ਗੌਰਮੈਂਟਾਂ ਦੇ ਮਾਮਲੇ ਆ, ਗੌਰਮੈਂਟ ਨੇ ਦੇਖਣਾ ਲਾਅ ਐਂਡ ਆਰਡਰ ਦੀ ਸਥਿਤੀ ਦੇਖਣੀ ਆ, ਦੂਜੀ ਦੇਖਣੀ ਆ, ਤੀਜੀ ਦੇਖਣੀ ਆ। ਪਰ ਜੇ ਕੋਈ ਜਿਹੜੇ ਬੰਦੇ ਨੂੰ ਛੱਡਣ ਨਾਲ ਜੇ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਆਉਂਦੀ ਹੈ, ਤਾਂ ਮੇਰਾ ਖਿਆਲ ਹੈ ਪਹਿਲਾਂ ਸਭ ਤੋਂ ਸਾਡੇ ਜਿਹੜੇ ਦੇਸ਼ ਦੇ ਵਾਸੀ ਆ, ਭਾਵੇਂ ਹਰਿਆਣੇ ਦੇ ਹੋਣ ਭਾਵੇਂ ਪੰਜਾਬ ਦੇ ਹੋਣ, ਉਹਨਾਂ ਨੂੰ ਸੁਰੱਖਿਅਤ ਰੱਖਣਾ ਬਣਦਾ। ਪਰ ਇਹ ਡਿਸੀਜਨ ਗੌਰਮੈਂਟਾਂ ਨੇ ਲੈਣਾ, ਪੰਜਾਬ ਦੀ ਸਰਕਾਰ ਉਹਦੇ 'ਚ ਕੀ ਲਿਖ ਕੇ ਭੇਜ ਸਕਦੀ ਹੈ, ਕੀ ਕਰ ਸਕਦੀ ਹੈ? ਮੇਰਾ ਸਵਾਲ ਇਹ ਨਹੀਂ ਸੀਗਾ ਚੰਜੀ ਬਰਾੜ, ਮੇਰਾ ਸਵਾਲ ਬੜਾ ਸਧਾਰਨ ਹੁੰਦਾ, ਮੇਰਾ ਸਵਾਲ ਇਹ ਸੀਗਾ ਸ਼੍ਰੋਮਣੀ ਅਕਾਲੀ ਦਲ ਕੀ ਆਪਦੀ ਭਾਈਵਾਲ ਭਾਰਤੀ ਜਨਤਾ ਪਾਰਟੀ ਨੂੰ ਸਿਆਸੀ ਤੌਰ 'ਤੇ ਅਪੀਲ ਕਰ ਸਕਦੀ ਹੈ ਕਿ ਰਾਮ ਰਹੀਮ ਨੂੰ ਪੈਰੋਲ ਨਾ ਦਿੱਤੀ ਜਾਵੇ, ਪੰਜਾਬ ਦੇ ਵਿੱਚ ਵੀ ਸੰਕਟ ਖੜਾ ਹੋ ਸਕਦਾ? ਚੰਜੀ, ਇਹ ਬੜਾ ਵੱਡਾ ਹੀ ਗੱਲ ਤੁਹਾਡੀ ਹੈਗੀ ਹੈ, ਪਰ ਮੈਂ ਕਹੂੰਗਾ ਇਹ ਪਾਰਟੀ ਪਲੇਟਫਾਰਮ 'ਤੇ ਅਸੀਂ ਰੱਖਾਂਗੇ, ਔਰ ਜੋ ਪਾਰਟੀ ਡਿਸੀਜਨ ਲਊਗੀ ਉਹ ਜ਼ਰੂਰ ਕਨਵੇ ਕਰਨਾ ਬਣਦਾ। ਠੀਕ ਹੈ, ਤੁਹਾਡੀ ਸੁਝਾਅ ਗੱਲ ਵੱਡੀ ਹੈ, ਪਰ ਹੈ ਹਰਿਆਣਾ ਗਵਰਨਮੈਂਟ ਨਾਲ ਤਲਕ, ਉੱਥੇ ਕੀ ਹੋਣਾ ਕੀ ਨਹੀਂ ਹੋਣਾ ਉਹਨਾਂ ਨੇ ਆਪਣੀ ਮਰਜ਼ੀ ਨਾਲ ਲੈਣਾ, ਪਰ ਜੇ ਇੱਕ ਕਹੀਏ ਕਿ ਭਾਈਵਾਲ ਪਾਰਟੀ ਦੇ ਤੌਰ 'ਤੇ ਅਸੀਂ ਕੋਈ ਸੁਝਾਅ ਭੇਜ ਸਕੀਏ ਤਾਂ ਜ਼ਰੂਰ ਭੇਜਾਂਗੇ। ਰਾਜੂ ਵਿਲੀਅਮ, ਕਿਹੜੀ ਖੇਤੀ ਕਰਨਾ ਚਾਹੁੰਦਾ ਰਾਮ ਰਹੀਮ? ਇਹ ਪੈਰੋਲ ਦੇ ਨਾਲ ਜਿਵੇਂ ਤੁਸੀਂ ਪਹਿਲਾਂ ਸਵਾਲ ਕੀਤਾ ਹੈਗਾ, ਔਰ ਉਹਨਾਂ ਨੇ ਬਾਹਰ ਆਉਣਾ ਹੈਗਾ, ਔਰ ਉਹਨਾਂ ਨੇ ਉਹਦੀ ਪਲੀ ਇਹ ਲਈ ਹੈਗੀ ਹੈ ਵੀ ਖੇਤੀ ਕਰਨੀ ਹੈ, ਜ਼ਮੀਨ ਕਿਹੜੀ ਖੇਤੀ ਕਰਨੀ ਹੈ? ਠੀਕ ਹੈ ਜੀ, ਦੇਖੋ ਇੱਕ ਤਾਂ ਹੈਗੀ ਆ ਲਿਟਰਲ ਸੈਂਸ ਦੇ ਵਿੱਚ ਵੀ ਉਹ ਜ਼ਮੀਨ ਹੁਣ ਇੰਨੀ ਦੇਰ ਦੇ ਅੰਦਰ ਹੈਗੇ ਨੇ, ਹੋ ਸਕਦਾ ਪਾਣੀ ਪੂਣੀ ਨਾ ਦਿੱਤਾ ਗਿਆ ਹੋਵੇ, ਵਾਹੀ ਵੂਹੀ ਨਾ ਹੋਈ ਹੋਵੇ, ਤਾਂ ਉਹ ਆ ਕੇ ਉੱਥੇ ਵੇਖਣ ਕਰਨ, ਇੱਕ ਤਾਂ ਗੱਲ ਇਹ ਲਿਟਰਲ ਸੈਂਸ 'ਚ। ਦੂਜੀ ਹੈਗੀ ਹੈ, ਮੈਂ ਇਸ ਚੀਜ਼ ਨੂੰ ਇਸ ਪਸਮੰਜ਼ਰ 'ਚ ਦੇਖਦਾ ਹੈ ਕਿ ਦੇਖੋ ਜਦੋਂ ਦਾ ਗੁਰਮੀਤ ਰਾਮ ਰਹੀਮ ਸਿੰਘ ਨੂੰ ਵੀ ਕਨਵਿਕਸ਼ਨ ਹੋਈ ਹੈ, ਔਰ ਉਹਦਾ ਜਿਹੜਾ ਕਨਵਿਕਸ਼ਨ ਦਾ ਜਿਹੜਾ ਕਾਰਨ ਹੈ ਉਹ ਇੱਕ ਰੇਪ ਸੀਗਾ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਟੋਕ ਹੈਗਾ ਹੈ ਉਹ ਥੱਲੇ ਆਇਆ ਹੈਗਾ। ਬਹੁਤ ਸਾਰੇ ਲੋਕ ਇਹਨਾਂ ਦੇ ਆਪਣੇ ਪ੍ਰੇਮੀਆਂ ਨੂੰ, ਉਹਨਾਂ ਨੂੰ ਵੀ ਇੱਕ ਉਹਨਾਂ ਦਾ ਵੀ ਮੋਹ ਭੰਗ ਹੋਇਆ ਹੋਊਗਾ, ਲੇਕਿਨ ਪਤਾ ਨਹੀਂ ਕਿੰਨੀ ਕੁ ਗਿਣਤੀ 'ਚ, ਲੇਕਿਨ ਇੱਕ ਬਦਨਾਮੀ ਦਾ ਬਾਇਸ ਜ਼ਰੂਰ ਬਣਿਆ ਹੈਗਾ। ਉਸ ਪਸਮੰਜ਼ਰ ਦੇ ਵਿੱਚ ਇਹਨਾਂ ਨੇ
ਜ਼ਰੂਰ ਕੀਤੀਆਂ ਅਤੇ ਕਰਦੇ ਵੀ ਰਹਿਣਗੇ। ਉਹਨਾਂ ਦਾ ਮੈਂ ਇੱਕ ਹਵਾਲਾ ਤੁਹਾਨੂੰ ਦੇ ਦਿੰਦਾ। ਇੱਕ ਤਾਂ ਆਹਾ ਕਿ ਇੱਕ ਬੜਾ ਪੋਜ਼ਿਟਿਵ ਸੈਂਟੀਮੈਂਟ ਦੇਖੋ ਜੀ ਕਿ ਉਹ ਜ਼ਮੀਨ ਜਿਹੜਾ ਉਹਨਾਂ ਦਾ ਕਿੰਨਾ ਖਿਆਲ ਹੈ, ਉਹਨਾਂ ਨੂੰ ਪੇੜ ਪੌਦਿਆਂ ਦਾ ਕਿੰਨਾ, ਉਹ ਤਾਂ ਇਨਵਾਇਰਮੈਂਟਲਿਸਟ ਦੇ ਤੌਰ 'ਤੇ ਵੀ ਬਣਾ ਕੇ ਪੇਸ਼ ਕਰਦੇ ਰਹੇ ਜਦੋਂ ਕਨਵਿਕਸ਼ਨ ਤੋਂ ਪਹਿਲਾਂ ਵੀ, ਇੰਨੇ ਇਹਨਾਂ ਨੇ ਬੂਟੇ ਲਾਏ, ਇਹ ਕੀਤਾ ਉਹ ਕੀਤਾ। ਦੂਜੇ ਪਾਸੇ ਹੈਗਾ ਕਿ ਵੀ ਤੁਸੀਂ ਦੇਖੋਗੇ ਕਿ ਆ ਪਿਛਲੇ ਦਿਨਾਂ ਦੇ ਵਿੱਚ ਇੱਕ 2 ਸਾਲ ਦਾ ਮਾਸੂਮ ਬੱਚਾ ਜਿਹੜਾ ਹੈ ਸੰਗਰੂਰ ਜ਼ਿਲ੍ਹੇ ਵਿੱਚ ਉਹ ਬੋਰਵੈਲ 'ਚ ਡਿੱਗ ਪਿਆ ਸੀਗਾ ਔਰ ਉੱਥੇ ਬਕਾਇਦਾ ਡੇਰਾ ਪ੍ਰੇਮੀ ਜਿਹੜੇ ਆ ਉਹ ਆਏ, ਮੁਰਚਾਂ ਸੰਭਾਲਿਆ ਉਹਨਾਂ ਨੇ ਅਤੇ ਉਹਨਾਂ ਨੇ ਆ ਕੇ ਉੱਥੇ ਇੱਕ ਲੋਕ ਸੰਪਰਕ, ਮੈਨੂੰ ਲੱਗਦਾ ਹੈਗਾ ਕਿ ਇੱਕ ਗਤੀਵਿਧੀ ਜਿਹੜੀ ਹੈਗੀ ਆ ਉਹ ਉੱਥੇ, ਇਹ ਸਾਰੇ ਪੁਆਇੰਟਰ ਨੇ ਕਿ ਇੰਨੀ ਬਦਨਾਮੀ ਤੋਂ ਬਾਅਦ ਉਹ ਇੱਕ ਇਹੋ ਜਿਹਾ ਅਕਸ ਜਿਹੜਾ ਹੈਗਾ ਉਹ ਦੇਣਾ ਚਾਹੁੰਦੇ ਹੈਗੇ ਨੇ ਕਿ ਭਾਈ ਅਸੀਂ ਨਿਰਦੋਸ਼ ਹੈ, ਸਾਡੀ ਐਕਸੈਪਟੇਬਿਲਟੀ ਜਿਹੜੀ ਆ ਹੋਰ ਵਧੇ। ਔਰ ਪਰੋਲ ਨੂੰ ਜਿਹੜਾ ਹੈਗਾ ਮੈਂ ਇਸ ਲਿਹਾਜ਼ ਨਾਲ ਦੇਖਦਾ। ਦੂਜੀ ਗੱਲ ਹੈਗਾ ਕਿ ਉਹ ਤਾਂ ਪਹਿਲੇ ਦਿਨੋਂ ਹੀ ਜਦੋਂ ਉਹਨਾਂ ਦੀ ਕਨਵਿਕਸ਼ਨ ਹੋਈ ਜੇਲ੍ਹ ਜਾਣਾ ਗਿਆ ਅਤੇ ਇੱਥੇ ਹਰਿਆਣੇ ਦੇ ਵਿੱਚ ਕੀ ਹਿੰਸਾ ਦਾ ਨਾਚ ਹੋਇਆ, ਕੀ ਤੋੜ ਫੋੜ ਹੋਈ, ਕੀ ਸਾੜ ਫੂਕ ਹੋਈ, ਉਹ ਤੁਹਾਨੂੰ ਪਤਾ ਹੀ ਹੈ। ਤਾਂ ਕੁਦਰਤੀ ਤੌਰ 'ਤੇ ਉਹ ਜੇਲ੍ਹ 'ਚ ਰਹਿਣਾ ਤਾਂ ਉਹਨਾਂ ਨੂੰ ਪਸੰਦ ਨਹੀਂ, ਉਸ ਕੋਲ ਸਮਾਂ ਲੈਣਗੇ, ਬਾਹਰ ਆਉਣਗੇ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਵਾਲ ਇਹ ਹੈਗਾ, ਪੰਚਕੂਲਾ ਹਿੰਸਾ, ਮੈਂ ਖੁਦ ਉੱਥੇ ਮੌਜੂਦ ਸੀਗਾ, ਮੈਂ ਉਹ ਸਾਰੀ ਰਿਪੋਰਟਿੰਗ ਵੀ ਕੀਤੀ ਹੈਗੀ ਹੈ। ਇੰਨੇ ਜਾਣਿਆਂ ਦਾ ਉੱਥੇ ਕਤਲ ਹੋਇਆ, ਚਾਹੇ ਉਹ ਡੇਰਾ ਪ੍ਰੇਮੀ ਸੀ ਚਾਹੇ ਜੋ ਮਰਜ਼ੀ ਸੀਗਾ, ਇੰਨੇ ਜਾਣਿਆਂ ਦਾ ਕਤਲ ਹੋਇਆ, ਉਸ ਸ਼ਖਸ ਦਾ ਟਰੈਕ ਰਿਕਾਰਡ ਇੰਨੀ ਜਲਦੀ ਚੰਗਾ ਕਿਵੇਂ ਹੋਣ ਲੱਗ ਪਿਆ ਜੇਲ੍ਹ ਦੇ ਵਿੱਚ? ਉਸ ਸ਼ਖਸ ਦੀ ਵਜ੍ਹਾ ਕਰਕੇ ਕਤਲ ਹੋਏ ਉੱਥੇ? ਜਿਹੜਾ ਇਹਨਾਂ ਦਾ ਬਿਆਨ ਆਇਆ ਹੈਗਾ ਹਰਿਆਣਾ ਗਵਰਨਮੈਂਟ ਦਾ, ਉਹਨਾਂ ਦਾ ਇਹ ਆਇਆ ਹੈਗਾ ਕਿ ਜੇਲ੍ਹ ਦੇ ਅੰਦਰ ਉਹਦਾ ਜਿਹੜਾ ਚਾਲ ਚਲਨ ਹੈਗਾ ਉਹ ਠੀਕ ਸੀ, ਪਰ ਜਿਹੜਾ ਕਿ ਹਰਿਆਣਾ 'ਚ ਵਾਇਓਲੈਂਸ ਹੋਇਆ ਹੈਗਾ ਉਹਦੀ ਇੱਕ ਲੀਗਲ ਲੈਂਗੁਏਜ ਦੇ ਵਿੱਚ ਹੁੰਦਾ ਹੈਗਾ ਵਾਈਕੇਰੀਅਸ ਰਿਸਪੋਂਸਿਬਿਲਟੀ, ਕਿੰਨੇ ਭੜਕਾਇਆ ਸੀ ਉਹਦੇ ਵਿੱਚ ਸਾਫ਼ ਆਇਆ ਸੀ ਕਿ ਇਹਦੇ 'ਚ ਡੇਰਾ ਦਾ ਜਿਹੜਾ ਮੈਨੇਜਮੈਂਟ ਹੈਗਾ ਹੈ, ਉਹਨਾਂ ਦੀ ਜਿਹੜੀ ਕੋਈ ਲੇਡੀ ਸੀ ਔਰ ਬਾਕੀ ਜਿਹੜੇ ਸਨ ਉਹਨਾਂ ਵੱਲੋਂ ਸਿੱਧਾ ਉਹਨਾਂ ਦਾ ਇਨਵੋਲਵਮੈਂਟ ਸੀ, ਤਾਂ ਯੈਸ ਜੇਲ੍ਹ ਦੇ ਵਿੱਚ ਉਹਦਾ ਚਾਹੇ ਜੋ ਹੋਏ, ਪਰ ਕੋਈ ਵੀ ਸਰਕਾਰ ਜੋ ਓਵਰਆਲ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਸਟੇਟ ਦੀ ਜਾਂ ਨੇਬਰਿੰਗ ਸਟੇਟ ਦੀ ਜਾਂ ਕੰਟਰੀ ਦੀ, ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਪੈਰੋਲ ਦੀ ਗੱਲ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਪੋਲੀਟੀਕਲ ਪੈਰੋਲ ਹੈ, ਇਟ ਇਜ਼ ਅ ਪੋਲੀਟੀਕਲ ਪੈਰੋਲ। ਇਹ ਬਿਲਕੁਲ ਠੀਕ ਹੈ, ਪੋਲੀਟੀਕਲ ਪੈਰੋਲ ਹੈ। ਇਹਦੇ 'ਚ ਮੈਂ ਇੱਕ ਗੱਲ ਥੋੜ੍ਹੀ ਜਿਹੀ ਐਡ ਕਰਨੀ ਚਾਹੁੰਦਾ, ਉਹ ਹੈਗੀ ਹੈ ਕਿ ਬਈ ਦੇਖੋ ਇੱਕ ਇਹਨਾਂ ਨੇ ਦੱਸਿਆ ਕਿ ਜੇਲ੍ਹ ਦੇ ਰੂਲਸ ਹੈਗੇ ਆ, ਉਹਨਾਂ ਮੁਤਾਬਕ ਕੁਛ ਇਹੋ ਜਿਹੀਆਂ ਸ਼ਰਤਾਂ ਹੈਗੀਆਂ, ਉਹਨਾਂ ਨੂੰ ਪੂਰੀਆਂ ਕਰਦਾ ਜੇ ਕੈਦੀ ਤਾਂ ਉਹਦੀ ਰਿਹਾਈ ਜਿਹੜੀ ਹੈ ਜੇ ਪੈਰੋਲ ਉਹਨੂੰ ਮਿਲ ਸਕਦੀ ਹੈ। ਲੇਕਿਨ ਇੱਥੇ ਸਾਨੂੰ ਇੱਕ ਬਹੁਤ ਰੀਅਲਿਸਟਿਕਲੀ ਦੇਖਣਾ ਪਊਗਾ ਉਹਨਾਂ ਏਜੰਸੀਆਂ ਵੱਲੋਂ, ਉਹਨਾਂ ਸਰਕਾਰਾਂ ਵੱਲੋਂ ਜਿਹੜੇ ਇਹਦੀ ਪਰੋਲ ਦੀ ਜਿਹੜੀ ਹੈ ਉਹ ਹਮਾਇਤ ਕਰਦੇ ਜਾਂ ਉਹਨੂੰ ਰਿਕਮੈਂਡ ਕਰ ਸਿਫਾਰਿਸ਼ ਕਰਦੇ ਨੇ। ਕਿਉਂ? ਇਸ ਕਰਕੇ ਕਿ ਗੁਰਮੀਤ ਰਾਮ ਰਹੀਮ ਸਿੰਘ ਜਿਹੜਾ ਹੈਗਾ ਉਹ ਕੈਦੀ ਹੈ, ਪਰ ਉਹ ਆਮ ਕਿਸਮ ਦਾ ਕੈਦੀ ਨਹੀਂ ਹੈਗਾ ਗਾ। ਉਹਦੇ ਨਾਲ ਜਿਹੜਾ ਪੈਰੋਲ ਦੀ ਗੱਲ ਹੁੰਦੀ ਹੈ ਜਦੋਂ ਰਿਪੋਰਟ ਮੰਗੀ ਜਾਂਦੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਬਾਕੀ ਚੀਜ਼ਾਂ ਨੂੰ ਵੇਖਦੇ ਹੋਏ ਉਹਨਾਂ ਨੂੰ ਇਹ ਵੀ ਕਹਿਣਾ ਪੈਂਦਾ ਸਪੈਸੀਫਿਕਲੀ ਕਿ ਇਸ ਪੈਰੋਲ ਦੇ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਕੀ ਅਸਰ ਪਊਗਾ ਬਿਲਕੁਲ ਨਹੀਂ ਪਊਗਾ। ਬਿਲਕੁਲ ਠੀਕ ਹੈ। ਇੱਕ ਗੱਲ ਕਹਾਂ ਕਿ 32-34 ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਉਦੋਂ ਸਮਝ ਲਓ ਕਤਲ ਮਰਡਰ ਹੋ ਗਏ, ਇਹਦੇ ਉਕਸਾਏ ਜਾਂ ਇਹਨਾਂ ਦੇ ਬੰਦਿਆਂ ਦੇ ਉਕਸਾਏ, ਜਾਂ ਜੇ ਅੱਜ ਜੇ ਪੈਰੋਲ ਤੇ ਆ ਗਿਆ ਤੇ ਕੱਲ ਨੂੰ ਫਿਰ ਉਹੀ ਜਨਤਾ ਇਕੱਠੀ ਹੋ ਗਈ ਤੇ ਗਵਰਨਮੈਂਟ ਕਿਸ ਆਧਾਰ ਤੇ ਉਹਨੂੰ ਬਾਹਰ ਕੱਢ ਕੇ ਲਿਜਾਏਗੀ ਜਾਂ ਕਿੰਨੇ ਬੰਦਿਆਂ ਨੂੰ ਮਾਰ ਕੇ ਲਿਜਾਏਗੀ? ਮੇਰੇ ਹਿਸਾਬ ਨਾਲ ਪੈਰੋਲ ਜਿਹੜੀ ਹੈ ਨਹੀਂ ਮਿਲਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਨੂੰ ਬਤੌਰ ਆਪਣੇ ਸਹਿਯੋਗ, ਮੈਂ ਸ਼੍ਰੋਮਣੀ ਅਕਾਲੀ ਦਲ, ਮੇਰੀ ਇਹ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੀਟਿੰਗ ਕਰਕੇ ਜੋ ਸਟੈਂਡ ਲਊਗਾ ਲਊਗਾ, ਪਰ ਮੇਰੇ ਹਿਸਾਬ ਨਾਲ ਜੋ ਮੈਂ ਮੌਕੇ ਦੇ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ ਕਿ ਮੇਰੇ ਹਿਸਾਬ ਨਾਲ ਪੈਰੋਲ ਨਹੀਂ ਮਿਲਣੀ ਚਾਹੀਦੀ। ਗੁਰਨਾਮ ਸਿੰਘ ਸਿੱਧੂ, 26 ਮੁਲਜ਼ਮ ਹੈਗੇ ਆ ਇਸ ਬੇਅਦਬੀ ਕੇਸ ਦੇ ਵਿੱਚ, 21 ਜ਼ਮਾਨਤ ਤੇ ਹੈਗੇ ਆ, 4 ਜੇਲ੍ਹ ਦੇ ਵਿੱਚ, 1 ਨੂੰ ਮਾਰ ਦਿੱਤਾ ਗਿਆ ਹੈਗਾ। ਸਵਾਲ ਇਹ ਹੋਗਾ, ਬੇਅਦਬੀ ਜਾਂਚ ਹੈ ਕਿ ਇਸ ਪੂਰੇ ਮਾਮਲੇ ਦੇ ਨਾਲ ਆਪਦੀ ਲੀਹ ਤੋਂ ਹਟ ਗਈ ਹੈ? ਆਪਦੀ ਲੀਹ ਤੋਂ ਹਟ ਗਏ? ਹਾਂ, ਬੇਅਦਬੀ ਜਾਂਚ ਜਾਂ ਚੱਲੂਗੀ, ਇਸ ਕਤਲ ਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ? ਨਹੀਂ ਨਹੀਂ, ਉਹ ਤਾਂ ਚੱਲਣੀ ਚਾਹੀਦੀ ਹੈ, ਜੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਫ਼ ਹੋਣਾ ਚਾਹੀਦਾ। ਬਿੱਟੂ ਦੇ ਕਤਲ ਦੇ ਨਾਲ, ਬਿੱਟੂ ਦੇ ਕਤਲ ਜਾਂਚ 'ਤੇ ਫਰਕ ਪਿਆ? ਜਾਂਚ 'ਤੇ ਫਰਕ ਪਏਗਾ, ਉਹਦੇ ਬਿਆਨ ਇਹ ਤਾਂ ਮਾਰਨਾ ਹੀ ਤਾਂ, ਉਹ 1 ਤਰੀਕ ਸੀ ਉਹਦੀ ਪੇਸ਼ ਨਹੀਂ ਕੀਤਾ ਉਹਨੂੰ 1 ਤਰੀਕ 'ਤੇ, 1 ਜੂਨ ਦੀ ਉਹ ਤਰੀਕ ਸੀ। ਤੁਹਾਨੂੰ ਸਾਜ਼ਿਸ਼ ਲੱਗਦੀ ਹੈ ਕੋਈ? ਸਾਜ਼ਿਸ਼ ਲੱਗਦੀ ਹੈ ਬਿਲਕੁਲ। ਹਾਂ, 1 ਜੁਲਾਈ ਦੀ ਤਰੀਕ ਸੀ, 1 ਜੂਨ ਦੀ ਵੀ ਸੀ ਪਹਿਲਾਂ, 14 ਜੂਨ ਸੀ, 14 ਜੂਨ ਨੂੰ ਉਹਨਾਂ ਨੇ ਕਰਨਾ ਸੀ, ਸਕਿਉਰਟੀ ਦਾ ਹਵਾਲਾ ਦੇ ਕੇ, ਸਕਿਉਰਟੀ ਦਾ ਹਵਾਲਾ ਦੇ ਕੇ ਪੇਸ਼ ਨਹੀਂ ਕੀਤਾ, ਹੁਣ 1 ਜੁਲਾਈ ਨੂੰ ਸੀ। ਹਾਂ, ਉਹ 1 ਜੁਲਾਈ ਨੂੰ ਕਰ ਦਿੱਤੀ ਸੀ, ਉਸ ਤੋਂ ਪਹਿਲਾਂ ਇਹ ਗੱਲ ਇਹ ਕਾਂਡ ਹੋ ਜਾਂਦਾ ਹੈਗਾ, ਕਿਉਂਕਿ ਜਿਹੜਾ ਇਹ ਸਭ ਕੁਝ ਬੜਾ ਵੱਡਾ ਡੂੰਘਾ ਇਹਦੇ 'ਚ ਨਿਕਲਣਾ। ਠੀਕ ਹੈ, ਜਿਹੜਾ ਪੈਰੋਲ ਦੇ ਬਾਰੇ ਮੈਂ ਕਹਿੰਦਾ, ਇਹੋ ਜਿਹੇ ਬੰਦੇ ਨੂੰ ਪੈਰੋਲ ਨਹੀਂ ਮਿਲਣੀ ਚਾਹੀਦੀ ਜਿਹੜਾ ਇੰਨਾ ਕਾਤਲ, ਇੰਨਾ ਇਹਨੇ ਸਤਿਆ ਨਾਸ ਕੀਤਾ, ਇੱਕ ਸੰਤ ਦੇ ਰੂਪ ਚੋਲਾ ਪਾ ਕੇ ਕੀ ਕੁਛ ਇਹਨੇ ਕੀਤਾ? ਸਭ ਕੁਛ ਨੰਗਾ ਹੋ ਗਿਆ। ਇੱਕ ਸਵਾਲ ਮੈਂ ਤੁਹਾਨੂੰ ਕਰ ਰਿਹਾ ਹੈਗਾ, ਉਹ ਹੈ ਵੀ ਜੇ ਮਹਿੰਦਰਪਾਲ ਬਿੱਟੂ ਦਾ ਦੀ ਮੌਤ ਨਾ ਹੁੰਦੀ, ਅਟੈਕ ਨਾ ਹੁੰਦਾ, ਠੀਕ ਹੈ ਜੀ, ਤਾਂ ਉਹ ਉਹਨੂੰ
ਤਾਂ ਉਹ ਜਿਹੜੀ ਸਾਰੀ ਸਾਜ਼ਿਸ਼ ਸੀਗੀ ਬੇਅਦਬੀ ਦੇ ਪਿੱਛੇ ਜਿੰਨੀ ਵੀ ਹੈ ਉਹਦੇ ਸਾਹਮਣੇ ਆਉਣ ਦੇ ਜ਼ਿਆਦਾ ਮੌਕੇ ਸੀ ਮੌਕੇ ਹੋਣਾ ਸਭ ਨੂੰ ਨਗਾਉਣਾ ਇਸ ਕਰਕੇ ਇਹ ਉਹਦਾ ਜਿਹੜਾ ਮਾਰਨਾ ਹੈਗਾ ਉਹ ਠੀਕ ਹੈ ਕਿ ਗਲਤ ਹੈ ਇਸ ਨੁਕਤਾ ਨਜ਼ਰ ਤੋਂ ਉਹ ਸਭ ਕੁਝ ਨੰਗਾ ਹੋ ਜਾਣਾ ਸੀ ਮੇਰੇ ਪਿਤਾ ਨੂੰ ਜ਼ਮਾਨਤ ਮਿਲਣ ਵਾਲੀ ਸੀ ਅਗਲੇ ਮਹੀਨੇ ਵਕੇਸ਼ਨਸ ਤੋਂ ਬਾਅਦ ਉਹਦੀ ਵਰਡਿੰਗ ਆ ਇਨ ਬਿਨ ਤੁਹਾਨੂੰ ਦੱਸ ਰਿਹਾ ਉਸ ਤੋਂ ਪਹਿਲਾਂ ਬਿੱਟੂ ਦਾ ਕਤਲ ਕਰ ਦੇਣਾ ਬਹੁਤ ਵੱਡੀ ਸਾਜ਼ਿਸ਼ ਵੱਲ ਇਸ਼ਾਰਾ ਕਰ ਰਿਹਾ ਇੱਕ ਤਾਂ ਮੈਨੂੰ ਇਸ ਸਵਾਲ ਦਾ ਜਵਾਬ ਦਿਓ ਜੇ ਜ਼ਮਾਨਤ ਮਿਲ ਜਾਂਦੀ ਤਾਂ ਸਵਾਲ ਕਿੰਤੇ ਉੱਠਣੇ ਸੀ ਪਰ ਉਹਨੂੰ ਕਿਸ ਤਰ੍ਹਾਂ ਪਤਾ ਲੱਗਿਆ ਉਹਦੇ ਬੇਟੇ ਨੂੰ ਕਲੇਮ ਜਿਹੜਾ ਹੈਗਾ ਕਲੇਮ ਤੇ ਕੋਈ ਵੀ ਕਰ ਸਕਦਾ ਹੈਗਾ ਵਾਟ ਇਜ਼ ਦ ਪ੍ਰੂਫ ਇਸੇ ਕਰਕੇ ਮੈਂ ਉਹ ਗੱਲ ਕਰ ਰਿਹਾ ਜਿਹੜੇ ਕਿ ਰਾਜੂ ਵਿਲੀਅਮ ਨੇ ਵੀ ਕੀਤੀ ਹੈਗੀ ਲੈਟਸ ਆਲ ਵੇਟ ਜਿਹੜਾ ਸਰਕਾਰੀ ਵਰਜਨ ਆਉਣਾ ਹੈਗਾ ਅਥਾਰਿਟੇਟਿਵ ਵਰਜਨ ਆਉਣਾ ਇਨਕੁਆਇਰੀ ਦੇ ਉਹਨੂੰ ਇੱਕ ਵਾਰੀ ਅਸੀਂ ਉਡੀਕੀਏ ਤੇ ਉਹਦੇ ਬਾਅਦ ਫਿਰ ਜਾ ਕਰਕੇ ਇਹਦੇ ਬਾਅਦ ਉਹਦੇ 'ਚ ਡਿਬੇਟ ਹੋ ਸਕਦੀ ਹੈਗੀ ਪਾਣੀ ਦਾ ਪਾਣੀ ਕਲੀਅਰ ਹੋ ਚਲੋ ਅੱਜ ਦੀ ਡਿਬੇਟ ਤੋਂ ਪੰਜਾਬ ਕਿੱਥੇ ਖੜਾ ਸਿਆਸਤ ਦਾ ਤਾਂ ਪਤਾ ਲੱਗ ਗਿਆ ਸਤਿ ਸ਼੍ਰੀ ਅਕਾਲ ਅੱਜ ਦੀ ਡਿਬੇਟ ਦੇ ਬਾਅਦ ਤੁਸੀਂ ਗੱਲ ਕਰੋ ਪੰਜਾਬ ਜਿਹੜਾ ਹੈਗਾ ਜਿੱਥੇ ਪਹਿਲੇ ਸੀ ਅਨਫੋਰਚੁਨੇਟ ਥਿੰਗ ਜਿਹੜੇ ਗਲਤ ਸਿਆਸਤ ਨਹੀਂ ਹੋਣੀ ਚਾਹੀਦੀ ਸੀ ਉਸ ਗਲਤ ਸਿਆਸਤ ਹੁੰਦੀ ਰਹੀ ਹੈਗੀ ਹੈ ਉਸ ਗਲਤ ਸਿਆਸਤ ਹੋ ਰਹੀ ਹੈਗੀ ਹੈ ਬੇਨਤੀ ਸਾਰਿਆਂ ਨੂੰ ਨਹੀਂ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਜਿੰਨੇ ਵੀ ਪੈਨਲਿਸਟ ਹੈਗੇ ਨੇ ਇਹਦੇ ਸਿਆਸਤ ਨਾ ਕਰਦੇ ਹੋਏ ਜਿਹੜਾ ਜਿਸ ਤਰ੍ਹਾਂ ਗੱਲ ਹੋ ਰਹੀ ਹੈ ਕਿ ਦੁੱਧ ਦਾ ਪਾਣੀ ਵੱਖ ਕਰਨਾ ਹੈਗਾ ਹੈ ਅਤੇ ਐਸ ਪਰ ਦਾ ਲੀਗਲ ਪ੍ਰੋਵੀਜ਼ਨ ਜਿਹੜੇ ਹੈਗੇ ਨੇ ਰੂਲ ਆਫ ਲਾਅ ਦੇ ਮੁਤਾਬਿਕ ਚੱਲ ਕਰਕੇ ਸਰਕਾਰ ਨੂੰ ਇਹਦੇ 'ਚ ਐਕਟ ਕਰਨਾ ਚਾਹੀਦਾ ਤੁਹਾਡਾ ਬਹੁਤ ਧੰਨਵਾਦ ਚੰਜੀ ਬਰਾੜ ਤੁਹਾਡਾ ਬਹੁਤ ਧੰਨਵਾਦ ਰਾਜੂ ਵਿਲੀਅਮ ਤੁਹਾਡਾ ਬਹੁਤ ਧੰਨਵਾਦ ਗੁਰਨਾਮ ਸਿੰਘ ਸਿੱਧੂ ਤੁਹਾਡਾ ਬਹੁਤ ਧੰਨਵਾਦ ਇਸ ਮੰਚ ਤੋਂ ਅਸੀਂ ਇਹ ਅਪੀਲ ਕਰ ਰਹੇ ਹੈਗੇ ਆ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਸਥਿਤੀ ਆ ਜਿਹੜੀ ਉਹ ਬਹਾਲ ਰੱਖਣੀ ਹੈਗੀ ਆ ਬਰਕਰਾਰ ਰੱਖਣੀ ਆ ਉਹ ਤੁਹਾਡੇ ਹੱਥ ਹੈਗੀ ਆ ਤੁਸੀਂ ਕਿਸੇ ਦੇ ਭੜਕਾਹਟ ਦੇ ਵਿੱਚ ਨਹੀਂ ਆਉਣਾ ਗਾ ਸਿਆਸਤ ਆਪਦਾ ਕੰਮ ਕਰਦੀ ਪਈ ਹੈਗੀ ਆ ਪਰ ਕਾਨੂੰਨ ਆਪਦਾ ਕੰਮ ਕਰੇਗਾ ਜਿਹੜਾ ਇਹ ਗੈਰ ਕਾਨੂੰਨੀ ਤਰੀਕੇ ਨਾਲ ਇਹ ਸਾਰਾ ਕਤਲ ਕੀਤਾ ਗਿਆ ਹੈਗਾ ਉਸ ਦੀ ਨਿੰਦਾ ਕਰਨੀ ਬਣਦੀ ਹੈ ਪਤਾ ਨਹੀਂ ਸਿਆਸਤ ਉਸ ਦੀ ਨਿੰਦਾ ਕਰਨ ਤੋਂ ਬਾਇਤੀ ਕਿਉਂ ਪਈ ਹੈਗੀ ਹੈ ਕਿਉਂਕਿ ਮਾਮਲਾ ਵੋਟ ਬੈਂਕ ਨਾਲ ਜੁੜਿਆ ਹੋਇਆ ਹੈਗਾ ਕਾਨੂੰਨ ਆਪਦੇ ਤਰੀਕੇ ਨਾਲ ਕਿਸ ਤਰੀਕੇ ਨਾਲ ਕੰਮ ਕਰਦਾ ਹੈਗਾ ਸਰਕਾਰਾਂ ਨੇ ਕਾਨੂੰਨ ਦੇ ਤਰੀਕੇ ਨਾਲ ਕਿੰਨਾ ਕੰਮ ਕੀਤਾ ਹੈਗਾ ਸਰਕਾਰਾਂ ਤੋਂ ਵੀ ਸਵਾਲ ਹੈਗਾ ਅੱਜ ਦੀ ਸਰਕਾਰ 'ਤੇ ਵੀ ਮੌਜੂਦਾ ਸਰਕਾਰ 'ਤੇ ਵੀ ਅਤੇ ਪਿਛਲੀ ਸਰਕਾਰ 'ਤੇ ਵੀ ਬੇਅਦਬੀ ਤੋਂ ਕਤਲ ਤੱਕ ਇਨਸਾਫ ਕਿਉਂ ਨਹੀਂ ਦਵਾਇਆ ਗਿਆ ਅਤੇ ਜਿਹੜੇ ਇਸ ਨੂੰ ਇਨਸਾਫ ਦੱਸਦੇ ਪਏ ਹੈਗੇ ਸਵਾਲ ਉਹਨਾਂ 'ਤੇ ਵੀ ਹੈਗੇ ਆ ਅਤੇ ਇਹਨਾਂ ਸਵਾਲਾਂ ਦੇ ਵਿਚਾਲੇ ਸਾਜ਼ਿਸ਼ ਕੀ ਹੈਗੀ ਹੈ ਇੰਤਜ਼ਾਰ ਸਾਨੂੰ ਕਰਨਾ ਪਵੇਗਾ ਜਦੋਂ ਇੰਤਜ਼ਾਰ ਮੁੱਕੇਗਾ ਨਹੀਂ ਫਿਰ ਇੱਕ ਹੋਰ ਬਹਿਸ ਕਰਨੀ ਪਵੇਗੀ ਬੇਅਦਬੀ ਤੋਂ ਕਤਲ ਤੱਕ ਕੀ ਹੈ ਸਾਜ਼ਿਸ਼ ਬਹੁਤ ਧੰਨਵਾਦ